वाहिगुरु जी का खालसा, वाहिगुरु जी की फतेह। संगत जी, आपां कल पढ़ रहे सी बाबा अमित सिंह जी का जीवन। बाबा अमित सिंह जी का जन्म 1886-87 दे करीब तकरीबन होया, ते उन्हां दे माता दा नाम करम कौर ते पिता जी दा नाम करम सिंह सी, ते बहुत ही सेवा भावना वाले सन। तुसीं सब सुन चुके हो कि किस तरह जदों 1901-1903 दे विच प्लेग फैली है, ते उस टाइम उन्हां ने अपने पिंड वालों की सेवा करते हुए दोनों ने अपने अपने शरीर त्याग दिते। 1901 उन्होंने माता जी चढ़ाई करके, 1903 उन्होंने पिता जी भी प्लेग के नाल चढ़ाई करके, उस तो बाद संगत जी 1903 इन्होंने आप भी तकरीबन 14-15 साल की उम्र सी उदों ये आप भी अपने संगतां की सेवा कर रहे। प्लेग के आप भी प्लेग के नाल बीमार पै चुके सन, लेकिन चलो वाहिगुरु की कृपा के नाल ठीक हो गए। उस तो बाद फिर जो माता पिता दोनों चले गए, फिर इन्होंने अपनी जी जमीन जायदाद सी वो सारी गुरुद्वारे ना करके, ते आप ही हुण अपने सिमरन भगती सिमरन वाल सेवा वाल इन्हों का ध्यान लग गया। इस तो बाद पहला चमकौर साहब जाते हैं, उस तो बाद हजूर साहब माता साहिब कौर जी के गुरुद्वारे पहुंचते हैं। उत्थे जाके संगतां की बहुत ज्यादा अणथक सेवा करते हैं, अपने हथीं प्रशादा तैयार करा के संगतां नूं छकाउंदे ने, आप भावें इन्हां नूं कड़ाके कट्टणे पैंदे ने, बट संगतां दा पूरा ध्यान रखते हैं। संगत जी अगे चलिए जी, कहते जिन्हां ने हजूर साहब दे उन्हां दिनां विच दर्शन कीते हन वो जानते ने कि गुरद्वारा हीरा घाट, गुरद्वारा माता साहिब कौर जी अते शिकार घाट की हालत की सी। इन्हां गुरद्वारियां की हालत तकरीबन इक्को जी सी। गुरद्वारे की इमारत तां सिर्फ नाम दी ही सी। सचखंड के प्रबंधकों वालों इन्हां गुरद्वारियां की उन्नति लिए कोई उद्यम नहीं सी किया जाता। तिन्हां गुरद्वारियां ते इक्को एक पुजारी थप्पिया होया सी, जिस नूं के रसद जां उसके बदले 7-8 रुपए माहवारी दिते जाते सन, मतलब महीने की 7-8 रुपए तनखा दिती जाती सी। फिर आवे जी थोड़ी जी रकम किसी गिणती विच नहीं सी, ते गुरद्वारे दे नाम ना कोई जमीन ते ना कोई जायदाद सी, ते ना ही कोई होर आमदन का जरिया ही सी। माता साहिब कौर जी के गुरुद्वारे का हाल कुछ पिछे आप दस ही आए हैं। बाकी दो गुरुद्वारे के पुजारी उसे पिंड के बसनीक मामूली जिमीदार होने करके अपनी निजी थोड़ी जी जमीन रखते सन, जिस करके उन्होंने अपना ते परिवार का निर्वाह औखा सौखा हो ही जाता सी। पर आई गई संगत की सेवा उत्थे उक्का ही नहीं सी हुंदी। जिस समय बाबा मेहत सिंह जी माता साहिब कौर जी के गुरुद्वारे आए, इत्थे पवित्र अस्थान की निशानी एक थड़ा ही सी अते एक टीन दा छप्पर सी। बाबा जी दी निराली सेवा ते उन्हां दे अपने तप तेज करके स्थान संगतां दे ध्यान विच बथेरे वधेरे आउण लग पिया। इस गुरुद्वारे दी यात्रा करन वालियां लई बाबा जी दा दिल खिचवां स्वागत, आपा बार सेवा, प्रेम ते निम्रता, जिस तों के दो होर नाल लगदे स्थान सखणे सन, एक खिच पैदा करदी सी। दूजे पासे सचखंड विच जे 150 रुपए दा प्रसाद भी करवाया जाए ता संगत विच दो दो तोले वरत के थाल उसे वक्त खाली हो जाते सन। गुरुद्वारे की अपनी जमीन का अनाज अते काफी आमदन हुंदे होया भी संगत की सेवा वल कोई चेचा ध्यान नहीं सी दिता जाता। इधर माता साहिब कौर जी गुरुद्वारे संगत की सेवा इधर जो कुछ भी पास होना बाबा जी ने बिना संकोच अते बिना छुपाए संगत विच बरता के खुश होना। इस गल नूं वेख के कई एक जात नूं विशालता वधनी शुरू हो गई कि माता साहिब कौर जी दे गुरुद्वारे पर अपनी माया खर्च के सफल कीती जावे ते इत्थे दी आमदन नूं तरक्की दित्ती जावे।
ਨਾਲ ਇਸ ਗੱਲ ਦੀ ਪ੍ਰੇਰਣਾ ਸੀ ਕਿ ਇਹਨਾਂ ਯਾਤਰੂਆਂ ਦੀ ਮਾਇਆ ਬਰਿਆਂ ਬੱਧੀ ਗੋਲਕਾਂ ਦੇ ਖਾਤੇ ਵਿੱਚ ਹੀ ਨਹੀਂ ਪਈ ਰਹਿੰਦੀ, ਸਗੋਂ ਚਟਪਾਟੀ ਗੁਰਦੁਆਰੇ ਜਾਂ ਸੰਗਤ ਵਿੱਚ ਖਰਚ ਹੋ ਕੇ ਮਨ ਵਿੱਚ ਪ੍ਰਸੰਨਤਾ ਪੈਦਾ ਕਰਦੇ ਸੀ। ਇਸੇ ਧਿਆਨ ਹੇਠ ਬਾਬਾ ਜੀ ਦਾ ਉੱਚ ਆਚਰਣ, ਉਹਨਾਂ ਦੀ ਨਿਸ਼ਕਾਮ ਸੇਵਾ ਤੇ ਉਹਨਾਂ ਦੇ ਉੱਚ ਜੀਵਨ ਦੀ ਖਿੱਚ ਵੀ ਸੀ। ਇੱਕ ਦਿਨ ਬੈਠੇ ਬੈਠੇ ਬਾਬਾ ਜੀ ਧਰਮ ਸਿੰਘ ਜੀ ਨੂੰ ਆਖਣ ਲੱਗੇ ਕਿ ਹੁਣ ਇੱਥੇ ਕੁਝ ਰਚਨਾ ਰਚੀਏ। ਉਹ ਸੱਜਣ ਕੁਝ ਸਮਝੇ ਨਾ ਤੇ ਅੱਗੋਂ ਸਵਾਲ ਕਰਨਾ ਵੀ ਯੋਗ ਨਾ ਸਮਝਿਆ, ਪਰ ਉਸ ਦਿਨ ਦੁਪਹਿਰੇ ਬਾਬਾ ਜੀ ਚੱਦਰ ਤਾਣ ਕੇ ਬਿਰਛ ਹੇਠਾਂ ਪਏ ਹੋਏ ਸਨ ਕਿ ਗਿਆਨੀ ਰਾਮ ਸਿੰਘ ਜੀ ਪਿੰਡੀ ਕੰਬ ਵਾਲੇ ਤੇ ਅਚਾਨਕ ਹੀ ਆ ਗਏ ਤੇ ਹਲੂਣ ਕੇ ਆਖਣ ਲੱਗੇ ਕਿ ਦੱਸੋ ਬਾਬਾ ਜੀ, ਬੋੜ ਦਾ ਟੱਕ, ਬੋੜੇ ਦਾ ਟੱਕ ਕਿੱਥੇ ਲਾਉਣਾ? ਬੋੜੇ ਦਾ ਟੱਕ ਮਤਲਬ ਖੂਹ ਦਾ ਬੋੜਾ, ਬੋੜਾ ਕਹਿੰਦੇ ਨੇ ਸੰਗਤ ਜੀ ਜਿਹੜਾ ਬਿਨਾਂ ਟਿੰਡਾਂ ਤੋਂ ਖੂਹ ਹੋਵੇ ਉਹਨੂੰ ਆਪਾਂ ਬੋੜਾ ਕਹਿ ਦਿੰਦੇ। ਕਹਿੰਦੇ ਬੋੜੇ ਦਾ ਟੱਕ ਕਿੱਥੇ ਲਾਉਣਾ? ਅਸਾਂ ਇੱਥੇ ਇੱਕ ਬੋੜਾ ਲਾਉਣ ਦਾ ਵਿਚਾਰ ਕੀਤਾ ਹੈ। ਬਾਬਾ ਜੀ ਉੱਠੇ ਤੇ ਸੱਤ ਬਚਨ ਆਖ ਕੇ ਨਿਸ਼ਾਨ ਜਾ ਦੱਸਿਆ। ਥੋੜੇ ਦਿਨਾਂ ਵਿੱਚ ਹੀ ਉੱਥੇ ਇੱਕ ਬੜਾ ਭਾਰਾ ਬੜਾ ਪੱਕਾ ਖੂਹ ਤਿਆਰ ਹੋ ਗਿਆ। ਕੋਈ ਕੋਈ ਸੱਜਣ ਗੁਰਦੁਆਰੇ ਦੇ ਨਾਲ ਲੱਗਦੀ ਜ਼ਮੀਨ ਵੀ ਖਰੀਦ ਕੇ ਗੁਰਦੁਆਰੇ ਦੇ ਨਾਮ ਲਗਾਉਣ ਲੱਗ ਪਏ। ਨਿੱਤ ਰਹਿ ਕੇ ਸੇਵਾ ਕਰਨ ਵਾਲੇ ਵਿਹੰਗਮਾਂ ਦੀ ਗਿਣਤੀ ਵੀ ਕਾਫੀ ਵੱਧ ਗਈ। ਕੁਝ ਅੰਨ ਦਾਣਾ ਇਹਨਾਂ ਨਵੀਂ ਖਰੀਦੀ ਜ਼ਮੀਨਾਂ ਵਿੱਚ ਬੀਜ ਦਿੱਤਾ ਤੇ ਲੰਗਰ ਇੱਕ ਪੱਕੀ ਸ਼ਕਲ ਅਖਤਿਆਰ ਕਰ ਗਿਆ। ਟੀਨ ਦਾ ਛੱਪਰ ਕਾਫੀ ਵੱਡਾ ਬਣਾ ਲਿਆ ਗਿਆ, ਜਿਸ ਵਿੱਚ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਸਮ ਗ੍ਰੰਥ ਦਾ ਪ੍ਰਕਾਸ਼ ਕਰ ਲਿਆ ਗਿਆ। ਇੱਕ ਹੋਰ ਟੀਨ ਦਾ ਛੱਪਰ ਗੋਦਾਮ ਲਈ ਤੇ ਤੀਜਾ ਛੱਪਰ ਟੀਨ ਦਾ ਲੰਗਰ ਵਾਸਤੇ ਬਣ ਗਿਆ। ਬਾਬਾ ਜੀ ਨੇ ਆਪਣੇ ਲਈ ਇੱਕ ਫੂਸ ਦੀ ਝੌਂਪੜੀ ਲੰਗਰ ਦੇ ਪੂਰਬ ਵੱਲ ਬਣਾ ਲਈ। ਭਾਈ ਧਰਮ ਸਿੰਘ ਤੇ ਹੋਰ ਵਿਹੰਗਮਾਂ ਨੇ ਆਪਣੇ ਆਪਣੇ ਲਈ ਵੱਖਰੀਆਂ ਵੱਖਰੀਆਂ ਝੌਂਪੜੀਆਂ ਹੋਰ ਥਾਵਾਂ ਪਰ ਬਣਾ ਲਈਆਂ। ਜੋ 2 ਸਿਰ ਆਟਾ ਰਸਦ ਵਜੋਂ ਰੋਜ਼ ਦਾ ਗੁਰਦੁਆਰੇ ਸੱਚਖੰਡ ਵੱਲੋਂ ਮਿਲਦਾ ਸੀ, ਉਹਦਾ ਕੜਾਹ ਪ੍ਰਸ਼ਾਦ ਰੋਜ਼ ਬਣ ਜਾਂਦਾ, ਜੋ ਕਿ ਹਮੇਸ਼ਾ ਹੀ ਬਾਬਾ ਜੀ ਆਪਣੇ ਹੱਥੀਂ ਸਜਾਉਂਦੇ ਸਨ ਅਤੇ ਸਜਾਉਂਦੇ ਰਹੇ। ਇੱਕ ਦਿਨ ਬਾਬਾ ਜੀ ਸਹਿਜੇ ਹੀ ਬਾਹਰ ਦੂਰ ਤੱਕ ਜਾ ਨਿਕਲੇ, ਨਾਲ 2-4 ਸੱਜਣ ਹੋਰ ਸਨ। ਆਪ ਜਾਂਦੇ ਜਾਂਦੇ ਖੇਤਾਂ ਵੱਲ ਇਸ਼ਾਰਾ ਕਰਕੇ ਕਰਕੇ ਆਖਦੇ ਜਾਣ ਕਿ ਇਹ ਖੇਤ ਮਾਤਾ ਦਾ ਹੈ, ਉਹ ਵੀ ਮਾਤਾ ਦਾ ਹੈ ਤੇ ਇਹ ਵੀ ਮਾਤਾ ਦਾ ਹੀ ਹੈ। ਸੰਗਤਾਂ ਜੋ ਕਿ ਬਾਬਾ ਜੀ ਨੂੰ ਕੁਝ ਵਧੇਰੇ ਪਛਾਣ ਚੁੱਕੀਆਂ ਸਨ, ਸਮਝ ਗਈਆਂ ਕਿ ਬਾਬਾ ਜੀ ਦੇ ਨੇਤਰਾਂ ਅੱਗੇ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਦਾ ਭਵਿੱਖਤ ਨਕਸ਼ਾ ਆਇਆ ਅਤੇ ਨਿਸ਼ਚੈ ਇਹ ਜ਼ਮੀਨਾਂ ਕਿਸੇ ਸਮੇਂ ਇਸ ਗੁਰਦੁਆਰੇ ਦੇ ਇਰਦ ਗਿਰਦ ਦੂਰ ਦੂਰ ਤੱਕ ਹਰੇ ਹਰੇ ਬੂਟਿਆਂ ਦੇ ਨਾਲ ਲਹਿਰਾਉਂਦੀਆਂ ਗੁਰਦੁਆਰੇ ਦੀਆਂ ਮਲਕੀਅਤ ਹੋਣਗੀਆਂ। ਅਤੇ ਹੋਇਆ ਵੀ ਐਸਾ ਹੀ। ਐਸੇ ਐਸੇ ਯਾਤਰੂ ਵੀ ਇੱਥੇ ਆਉਣ ਲੱਗ ਪਏ, ਜਿਨ੍ਹਾਂ ਨੇ ਇਕੱਲੇ ਇਕੱਲੇ ਨਹੀਂ, 1 ਜਾਂ 2 ਬੜੇ ਬੜੇ ਖੇਤ ਖਰੀਦ ਕੇ ਗੁਰਦੁਆਰੇ ਦੇ ਨਾਮ ਲਗਵਾ ਦਿੱਤੇ। ਰਜਿਸਟਰੀ ਭਾਵ ਲੰਗਰ ਦੇ ਨਾਂ ਬਣਾਈ ਜਾਂਦੀ ਸੀ, ਜਿਹੜੀ ਰਜਿਸਟਰੀ ਸੀ ਉਹ ਲੰਗਰ ਦੇ ਨਾਂ ਤੇ ਬਣਾਈ ਜਾਂਦੀ ਸੀ। ਕੁਝ ਸਮੇਂ ਵਿੱਚ ਹੀ ਬਹੁਤ ਦੂਰ ਦੂਰ ਤੱਕ ਮਾਤਾ ਸਾਹਿਬ ਕੌਰ ਜੀ ਦੇ ਖੇਤ ਦਿਸਣ ਲੱਗ ਪਏ। ਇੱਥੋਂ ਤੱਕ ਕਿ ਜ਼ਮੀਨ ਦਾ ਮਾਮਲਾ ਲਗਭਗ 400 ਰੁਪਏ ਹੋ ਗਿਆ। ਜ਼ਮੀਨ ਖਰੀਦ ਕੇ ਲੈ ਦੇਣ ਵਾਲਿਆਂ ਦੀ ਕਮੀ ਨਾ ਰਹੀ, ਪਰ ਹੋਰ ਵਿਕਾਊ ਜ਼ਮੀਨ ਨਾ ਮਿਲ ਸਕੀ ਅਤੇ ਅਵਲਾਸ਼ੀ ਨਿਰਾਸ਼ੇ ਰਹੇ। ਬਾਬਾ ਜੀ ਦੀ ਸੇਵਾ ਕਰਕੇ ਜਿਸ ਚੜ੍ਹਦੀਆਂ ਕਲਾਂ ਵਿੱਚ ਗੁਰਦੁਆਰਾ ਪਹੁੰਚਾ, ਉਹਦਾ ਵਰਣਨ ਕਰਨ ਤੋਂ ਪਹਿਲਾਂ ਥੋੜਾ ਕੁਝ ਹੋਰ ਵਿਸਥਾਰ ਕਰਨ ਦੀ ਲੋੜ ਹੈ। ਜਿਵੇਂ ਜਿਵੇਂ ਜ਼ਮੀਨ ਵੱਧਦੀ ਗਈ, ਸੇਵਾ ਕਰਨ ਵਾਲੇ ਵਿਹੰਗਮਾਂ ਦੀ ਗਿਣਤੀ ਵੀ ਵੱਧਦੀ ਗਈ, ਨਕਦ ਆਮਦਨ ਵੀ ਵਧਣ ਲੱਗ ਪਈ। ਪੰਜਾਬ ਆਦਿਕ ਤੋਂ ਕੱਪੜਾ, ਸਰੋਂ ਦਾ ਤੇਲ ਆਦਿਕ ਹਰ ਲੜੀ ਦੀ ਵਸਤੂ ਅਣਮੰਗੀ ਹੀ ਪਹੁੰਚਣ ਲੱਗ ਪਈ। ਸ਼ੁਰੂ ਸ਼ੁਰੂ ਵਿੱਚ ਇੱਕ ਮਰਹੱਟਾ ਸੱਜਣ ਬਾਬਾ ਜੀ ਪਾਸ ਬਾਰ ਬਾਰ ਇੱਕ ਗਊ ਦੇਣ ਵਾਸਤੇ ਆਉਂਦਾ ਰਿਹਾ, ਪਰ ਬਾਬਾ ਜੀ ਮੋੜ ਦਿੰਦੇ ਰਹੇ ਕਿ ਅਸੀਂ ਦੁੱਧ ਨਹੀਂ ਛਕਣਾ। ਪਰ ਉਸਦੇ ਮਨ ਵਿੱਚ ਤੀਬਰ ਇੱਛਾ ਸੀ ਕਿ ਉਹ ਗਊ ਬਾਬਾ ਜੀ ਨੂੰ ਭੇਟਾ ਕਰੇ। ਇੱਕ ਦਿਨ ਮੱਲੋ ਜੋਰੀ ਉਹ ਗਊ ਨੂੰ ਗੁਰਦੁਆਰੇ ਬੰਨ ਹੀ ਗਿਆ। ਬਸ ਫੇਰ ਕੀ ਸੀ, ਬੈਲ ਵੀ ਹਲ ਚਲਾਉਣ ਵਾਸਤੇ ਹੋ ਗਏ ਤੇ ਬੱਚੇ ਗਾਈਆਂ ਘੋੜੇ ਵੀ ਵੱਧਦੇ ਹੀ ਗਏ। ਬੈਲ ਗਊਆਂ ਬੱਚੇ ਤੇ ਘੋੜੇ ਆਦਿਕ ਸਾਰਿਆਂ ਦੀ ਗਿਣਤੀ ਕਿਸੇ ਵੇਲੇ 200 ਦੇ ਲਗਭਗ ਪਹੁੰਚ ਗਈ। ਦੁੱਧ ਕੇਵਲ ਇੱਕੋ ਗਊ ਦੇ 2 ਥਣਾਂ ਵਿੱਚੋਂ ਸੰਗਤ ਦੀ ਚਾਹ ਵਾਸਤੇ ਕੱਢਿਆ ਜਾਂਦਾ ਸੀ।
ਗਊਆਂ ਦਾ ਦੁੱਧ ਬੱਚਿਆਂ ਦਾ ਹੱਕ ਸਮਝ ਕੇ ਉਹਨਾਂ ਲਈ ਛੱਡ ਦਿੱਤਾ ਜਾਂਦਾ ਸੀ। ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਦੇ ਬੈਲ ਸਾਰੇ ਇਲਾਕੇ ਵਿੱਚ ਪ੍ਰਸਿੱਧ ਸਨ। ਡੇਰੇ ਵਿੱਚ ਆ ਕੇ ਰਹਿਣ ਵਾਲੇ ਵਿਹੰਗਮਾਂ ਦੀ ਗਿਣਤੀ ਹੁਣ ਤੱਕ 50-60 ਹੋ ਗਈ ਸੀ ਅਤੇ ਹੋਰ ਵੀ ਵੱਧਦੀ ਜਾ ਰਹੀ ਸੀ। ਵਧੇਰੇ ਗਿਣਤੀ ਵਿੱਚ ਨਿਹੰਗ ਸਿੰਘ ਸਨ, ਪਰ ਕਈ ਹੋਰ ਮਤਾਂ ਦੇ ਵੀ ਸਨ। ਇੱਕ ਮੁਸਲਮਾਨ ਵੀ ਕੇਸਾਧਾਰੀ ਬਣ ਕੇ ਆ ਗਿਆ ਸੀ, ਆ ਕੇ ਰਹਿ ਰਿਹਾ ਸੀ। ਮਨਾਹੀ ਕਿਸੇ ਨੂੰ ਨਹੀਂ ਸੀ, ਜੋ ਵੀ ਆ ਕੇ ਰਹਿਣਾ ਚਾਹੇ ਆਪਣੀ ਕੁਟੀਆ ਝੌਂਪੜੀ ਜਿਹੜੀ ਹੁੰਦੀ ਹੈ ਨਾ ਝੌਂਪੜੀ, ਉਹ ਬਣਾ ਕੇ ਰਹਿ ਜਾਵੇ ਜਾਂ ਕਿਸੇ ਹੋਰ ਦੀ ਕੁਟੀਆ ਵਿੱਚ ਰਾਤ ਨੂੰ ਆਸਣ ਲਾ ਲਵੇ। ਇਹ ਸਾਰੇ ਬਾਬਾ ਜੀ ਦਾ ਅੰਤ ਦਾ ਸਤਿਕਾਰ ਕਰਦੇ ਸਨ ਇਹ ਸਾਰੇ ਬਾਬਾ ਜੀ ਦਾ ਅੱਧ ਦਾ ਸਤਿਕਾਰ ਕਰਦੇ ਸਨ, ਮਨ ਵਿੱਚ ਭੈ ਰੱਖਦੇ ਸਨ ਅਤੇ ਸਭ ਦੇ ਦਿਲਾਂ ਵਿੱਚ ਪਰ ਬਾਬਾ ਜੀ ਦਾ ਪ੍ਰਭਾਵ ਪੈ ਜਾਂਦਾ ਸੀ। ਪਰ ਬਾਬਾ ਜੀ ਵੱਲ ਦੇਖੀਏ ਤਾਂ ਬਿਲਕੁਲ ਉਹਨਾਂ ਜਿਹੇ ਹੀ ਬਣ ਕੇ ਰਹਿੰਦੇ ਸਨ, ਵੈਸਾ ਹੀ ਖਾਣਾ ਪੀਣਾ, ਪਹਿਰਾਵਾ ਤੇ ਸਭ ਕੰਮ ਕਾਜ ਆਪਣੇ ਹੱਥੀਂ ਕਰਨਾ। ਜਥੇਦਾਰਾਂ ਵਾਂਗ ਰੋਗ ਡਾਂਟ ਡਪਟਾ ਤੇ ਉਹਨਾਂ ਦੇ ਸੁਭਾਅ ਵਿੱਚ ਨਹੀਂ ਆਈ। ਬਾਹਰੋਂ ਗਿਆ ਯਾਤਰੂ ਪਹਿਚਾਣ ਨਹੀਂ ਸੀ ਕਰ ਸਕਦਾ ਕਿ ਡੇਰੇ ਦਾ ਪ੍ਰਬੰਧਕ ਕੌਣ ਹੈ। ਆਪਣੇ ਮੂੰਹੋਂ ਕਿਸੇ ਨੂੰ ਕੋਈ ਕੰਮ ਕਰਨ ਵਾਸਤੇ ਨਾ ਆਖਣਾ, ਜਦ ਕਿਸੇ ਕੰਮ ਦੀ ਲੋੜ ਹੋਵੇ ਭਾਵੇਂ ਹਲ ਚਲਾਉਣ ਦੀ, ਭਾਵੇਂ ਖੇਤੀ ਦੀ ਜੰਗਲ ਵਿੱਚ ਲੱਕੜੀਆਂ ਲਿਆਉਣ ਦੀ, ਲੰਗਰ ਦੀ ਜਾਂ ਹੋਰ ਕਿਸੇ ਕੰਮ ਦੀ, ਤਾਂ ਖੁਦ ਹੀ ਆਪਣੇ ਹੱਥੀਂ ਕਰਨ ਲੱਗ ਪੈਣਾ। ਲੰਗਰ ਵਿੱਚ ਲੋਹ ਪਰ ਸੇਵਾ ਵੀ ਆਪ ਰੋਜ਼ ਹੀ ਕਰਦੇ ਸਨ। ਬਾਬਾ ਜੀ ਨੂੰ ਵੇਖ ਕੇ ਹੋਰ ਸੇਵਾਦਾਰਾਂ ਦਾ ਜੋ ਕੰਮ ਕਰਨ ਵਾਸਤੇ ਚਿੱਤ ਕਰਨਾ, ਉਸ ਕੰਮ ਵਿੱਚ ਨਾਲ ਆ ਜੁੜਨਾ, ਪਰ ਆਪ ਜੀ ਨੇ ਨਾ ਕਿਸੇ ਨੂੰ ਕਿਸੇ ਕੰਮ ਵਾਸਤੇ ਆਖਣਾ ਤੇ ਨਾ ਹੀ ਕਰਦੇ ਹੋਏ ਨੂੰ ਰੋਕਣਾ। ਵਰਤਾਵਾ ਕੰਮ ਕਰਨ ਵਾਲੇ ਤੇ ਨਾ ਕਰਨ ਵਾਲੇ ਸਭ ਨਾਲ ਇੱਕੋ ਜਿਹਾ ਰੱਖਣਾ। ਇਸ ਤਰ੍ਹਾਂ ਜਵਾਨੀ ਉਪਦੇਸ਼ ਕਰਨ ਦੀ ਥਾਂ ਆਪ ਨੇ ਅਮਲੀ ਤਰੀਕੇ ਨਾਲ ਡੇਰੇ ਵਿੱਚ ਰਹਿਣ ਵਾਲਿਆਂ ਦੀ ਬਿਰਤੀ ਨੂੰ ਉੱਚਾ ਕਰਨ ਅਤੇ ਉਹਨਾਂ ਅੰਦਰ ਸੱਚੇ ਦਿਲੋਂ ਸੇਵਾ ਕਰਨ ਦਾ ਚਾਅ ਪੈਦਾ ਕਰਨਾ, ਨਾਲ ਹੀ ਦਵੈਖ ਈਰਖਾ ਨੂੰ, ਜੋ ਕਿ ਆਮ ਤੌਰ ਪਰ ਅਜਿਹੇ ਸਥਾਨਾਂ 'ਤੇ ਆ ਜਾਂਦੀਆਂ ਨੇ, ਉਹਨਾਂ ਨੂੰ ਜੜੋਂ ਕੱਟਣਾ। ਥਰਵਲੋ ਦੇ ਬਰਤਨ ਰੇਤੇ ਦੇ ਨਾਲ ਸਾਫ਼ ਕੀਤੇ ਜਾਂਦੇ ਸਨ, ਜੋ ਕਿ ਨੇੜੇ ਵਗ ਰਹੀ ਗੋਦਾਵਰੀ ਨਦੀ ਦੇ ਕੰਢੇ ਤੋਂ ਲਿਆਂਦੀ ਜਾਂਦੀ ਸੀ। ਦਰਿਆ ਚੜ੍ਹ ਜਾਣ ਪਰ ਇਹ ਨਹੀਂ ਸੀ ਮਿਲਦੀ, ਇਸ ਕਰਕੇ ਬਰਸਾਤ ਤੋਂ ਪਹਿਲਾਂ ਰੇਤਾ ਲਿਆ ਕੇ 2-4 ਮਹੀਨੇ ਦੇ ਬਰਤਨ ਜੋਗੀ ਇਕੱਠੀ ਕਰ ਲਈ ਜਾਂਦਾ ਸੀ। ਇੱਕ ਵਾਰ ਰੇਤਾ ਖਤਮ ਹੋਣ ਪਰ ਸੀ ਤੇ ਬਰਸਾਤ ਉੱਪਰੋਂ ਆ ਰਹੀ ਸੀ, ਇਹ ਗੱਲ ਹੋਰ ਸੇਵਾਦਾਰਾਂ ਦੇ ਧਿਆਨ ਵਿੱਚ ਨਾ ਆਈ। ਬਾਬਾ ਜੀ ਨੇ ਕਿਸੇ ਨੂੰ ਆਖਿਆ ਵੀ ਨਾ ਅਤੇ ਹੇਠਾਂ ਉਤਰ ਕੇ ਦਰਿਆ ਤੋਂ ਰੇਤਾ ਇਕੱਠੀ ਕਰਕੇ ਪੰਡ ਬੰਨ ਲਈ। ਪਿੱਠ ਪਰ ਚੁੱਕ ਕੇ ਅਜੇ ਚੱਲੇ ਹੀ ਸਨ ਕਿ ਸੇਵਾਦਾਰ ਪਹੁੰਚ ਗਏ ਅਤੇ ਬਾਬਾ ਜੀ ਪਾਸੋਂ ਰੇਤੇ ਦੀ ਪੰਡ ਲੈਣ ਦਾ ਯਤਨ ਕਰਨ ਲੱਗੇ ਅਤੇ ਇਹ ਸੇਵਾ ਆਪ ਕਰਨ ਲਈ ਮੰਗੇ। ਆਪ ਦਾ ਉੱਤਰ ਸੀ ਕਿ ਗੁਰਸਿੱਖੀ ਦਾ ਮਾਰਗ ਸੇਵਾ ਹੈ, ਤੁਹਾਡਾ ਚਿੱਤ ਕਰਦਾ ਤਾਂ ਇੱਕ ਇੱਕ ਪੰਡ ਤੁਸੀਂ ਵੀ ਭਰ ਲਵੋ। ਆਪਣੀ ਪੰਡ ਉੱਚੀ ਘਾਟੀ ਚੜ੍ਹ ਕੇ ਆਪ ਹੀ ਲੈ ਕੇ ਆਏ। ਇੱਕ ਦਿਨ ਆਪ ਨੰਗੇ ਪੈਰ ਕਿਸੇ ਰੱਬੀ ਰੰਗ ਵਿੱਚ ਖੜੇ ਸਨ ਕਿ ਨਾਂਦੇੜ ਤੋਂ ਸੁਨੇਹਾ ਆਇਆ ਕਿ ਇੱਕ 500 ਰੁਪਏ ਦਾ ਮਨੀ ਆਰਡਰ ਆਇਆ ਹੋਇਆ, ਉਹ ਲੈ ਜਾਓ। ਪਾਸ ਖੜੇ ਸੇਵਾਦਾਰ ਨੂੰ ਪੁੱਛਿਆ ਕਿ ਦੱਸ ਭਾਈ ਸੱਜਣਾ। ਸੇਵਾਦਾਰ ਨੂੰ ਹੋਰ ਕੋਈ ਸੋਚ ਨਾ ਫੁਰੀ ਤੇ ਉੱਤਰ ਦਿੱਤਾ ਕਿ ਪਾਤਸ਼ਾਹ ਜਿਵੇਂ ਆਪ ਦਾ ਹੁਕਮ। ਆਪ ਹੁਕਮ ਤਾਂ ਕਿਸੇ ਨੂੰ ਦਿੰਦੇ ਹੀ ਨਹੀਂ ਸਨ। ਆਪ ਉਸੇ ਤਰ੍ਹਾਂ 5 ਮੀਲ ਗਏ ਤੇ 5 ਵਾਪਸ ਆਏ। ਬੈਲ ਗੱਡੀਆਂ ਮੌਜੂਦ ਸਨ, ਪਾਸ ਘੋੜੇ ਵੀ ਸਨ, ਪਰ ਸਹਿਜ ਅਵਸਥਾ ਵਿੱਚ ਹਰ ਵੇਲੇ ਖੇਡਣ ਵਾਲਿਆਂ ਨੂੰ ਤਕਲੀਫ ਆਰਾਮ ਵਿੱਚ ਅੰਦਰ ਨਹੀਂ ਪਾਸਦਾ। ਉਂਝ ਅਜਿਹੇ ਕੰਮ ਸੇਵਾਦਾਰੀ ਕਰਦੇ ਸਨ। ਇਹ ਇੱਕ ਦ੍ਰਿਸ਼ਟਾਂਤ ਮਾਤਰ ਹੀ ਦੱਸਿਆ ਕਿ ਇਸ ਕਿਸਮ ਦੀਆਂ ਗੱਲਾਂ ਨਿੱਤ ਹੁੰਦੀਆਂ ਰਹਿੰਦੀਆਂ ਸਨ। ਸਹੀ ਅਰਥਾਂ ਵਿੱਚ ਬਾਬਾ ਜੀ ਆਪਣਾ ਤਨ, ਮਨ ਤੇ ਧਨ ਗੁਰੂ ਤੇ ਸੰਗਤ ਨੂੰ ਅਰਪਣ ਕਰ ਚੁੱਕੇ ਸਨ। ਆਪ ਜੀ ਨੇ ਆਪਣੇ ਕਿਸੇ ਕਾਰਜ ਵਾਸਤੇ ਕਦੀ ਉਪਰਾਲਾ ਨਹੀਂ ਕੀਤਾ। ਸਾਰੀ ਆਜੂ ਆਪ ਜੀ ਦਾ ਸਾਰਾ ਜੀਵਨ ਹੀ ਸੇਵਾਦਾਰ ਸੀ। ਆਪ ਜੀ ਦਾ ਹਰ ਕਰਤੱਵ ਸੇਵਾ ਤੇ ਪਰਉਪਕਾਰ ਸੀ। ਆਪੇ ਦਾ ਭਾਵ ਆਪ ਦੇ ਅੰਦਰ ਉੱਕਾ ਹੀ ਨਹੀਂ ਸੀ। ਆਪ ਜੀ ਦੀ ਸੇਵਾ ਦੀ ਕਾਲ ਅੰਦਰ ਪ੍ਰੇਮ ਤੇ ਪਰਉਪਕਾਰ ਤੋਂ ਬਿਨਾਂ ਹੋਰ ਕੋਈ ਅਵਸਥਾ ਜਾਂ ਵਡਿਆਈ ਆਦਿਕ ਦੀ ਇੱਛਾ ਨਹੀਂ ਸੀ।
ਰੂਹਾਨੀ ਅਵਸਥਾ ਦੀ ਚੋਟੀ ਪਰ ਖੜੇ ਆਪ ਸਰਬ ਬਰਮ ਕਰਕੇ ਦੇਖਦੇ ਸਨ, ਹੁਕਮ ਸਮਝ ਚੁੱਕੇ ਸਨ ਤੇ ਹੁਕਮ ਵਿੱਚ ਵਰਤਦੇ ਸਨ। ਇੱਕ ਦੋ ਵਾਰ ਆਪ ਦੇ ਮੂੰਹੋਂ ਸੁਣਿਆ ਵੀ ਗਿਆ ਕਿ ਆਪ ਜੀ ਦੇ ਸਭ ਕਾਰਜ ਅਚਿੰਤੀ ਹੋਈ ਜਾਂਦੇ ਹਨ। ਉਹਨਾਂ ਨੇ ਆਪਣੇ ਆਪ ਨੂੰ ਵਿਸ਼ੇਸ਼ਤਾ ਦੇਣ ਦਾ ਕਿਸੇ ਕਾਰਜ ਵਿੱਚ ਵੀ ਕਦੇ ਯਤਨ ਨਹੀਂ ਕੀਤਾ। ਆਪ ਜੀ ਲਈ ਦੁੱਖ ਔਰ ਸੁੱਖ ਦੋਨੋਂ ਇੱਕ ਰੂਪ ਸਨ। ਹਿਰਦਾ ਲੋਭ ਮੋਹ ਅਹੰਕਾਰ ਤੋਂ ਨਿਖਰ ਚੁੱਕਾ ਸੀ। ਨਿਮਰਤਾ ਦਾ ਜ਼ਿਕਰ ਕਰਦੇ ਆਪ ਆਖਿਆ ਕਰਦੇ ਸਨ ਕਿ ਜਲ ਉੱਪਰ ਤੋਂ ਹੇਠਾਂ ਵੱਲੋਂ ਆਇਆ ਕਰਦਾ ਹੈ, ਭਾਵ ਗੁਣ ਨਿਮਰਤਾ ਨਾਲ ਪ੍ਰਾਪਤ ਹੁੰਦੇ ਹਨ। ਗੁਰੂ ਨਾਨਕ ਸਾਹਿਬ ਨਾਮ ਤੇ ਗਰੀਬੀ ਲੈ ਕੇ ਹੀ ਸੰਸਾਰ ਵਿੱਚ ਆਏ ਸਨ। ਇੱਕ ਵਾਰ ਕਿਸੇ ਸੇਵਾਦਾਰ ਨੇ ਆਖਿਆ ਕਿ ਆਪ ਤਾਂ ਸਭ ਤੋਂ ਵੱਡੇ ਹੋ। ਬਾਬਾ ਜੀ ਨੇ ਹੱਸ ਕੇ ਉੱਤਰ ਦਿੱਤਾ ਕਿ ਦੇਖੋ ਤਾਂ ਸਾਡੇ ਨਾਲੋਂ ਵੀ ਵੱਡੇ ਵੱਡੇ ਦਮਾਲਿਆਂ ਵਾਲੇ ਇੱਥੇ ਮੌਜੂਦ ਹਨ। ਬਾਬਾ ਜੀ ਦੇ ਗੁਣ, ਸੁਭਾਅ, ਸਮਦਰਸੀ ਹੋਣਾ, ਨਿਰਲੋਭਤਾ, ਦਿਲਖਿੱਚਵੀਂ ਨਿਰਮਾਨਤਾ ਤੇ ਵਿਦਿਆ ਦੀ ਦਾਤ ਦੇਣੀ ਐਸੇ ਕਾਰਨ ਸਨ ਜਿਸ ਕਰਕੇ ਗੁਰਦੁਆਰੇ ਵਿੱਚ ਸੇਵਾ ਕਰਨ ਵਾਲਿਆਂ ਦੀ ਗਿਣਤੀ ਦਿਨ ਪਰ ਦਿਨ ਵੱਧਦੀ ਗਈ। ਅਵਿਆਸੀ ਨਾਮ ਦੇ ਜਾਚਕ ਅਤੇ ਗੁਰੂ ਦੇ ਨਿਮਿਤ ਜੀਵਨ ਅਰਪਣ ਕਰਨ ਦੇ ਅਭਿਲਾਸ਼ੀ ਵੀ ਆਣ ਪਹੁੰਚੇ ਅਤੇ ਹੁੰਦੇ ਹੁੰਦੇ ਹਰ ਪੇਸ਼ੇ ਦੇ ਸੱਜਣ ਆਉਣ ਲੱਗ ਪਏ। ਖੇਤੀ ਦਾ ਕੰਮ ਜਾਣਨ ਵਾਲੇ, ਮਾਲੀ, ਲੁਹਾਰ, ਲੱਕੜੀ ਦਾ ਕੰਮ ਕਰਨ ਵਾਲੇ, ਫਿਰ ਗ੍ਰੰਥੀ, ਕੀਰਤਨੀ ਕਰਨ ਦਾ ਸ਼ੌਂਕ ਰੱਖਣ ਵਾਲੇ, ਸਿਗਲੀਗਰ, ਦਰਜੀ ਆਦਿ ਕਿੱਤਿਆਂ ਦੇ ਜਾਣਨ ਵਾਲੇ ਇਕੱਠੇ ਹੋ ਗਏ। ਜਿਸ ਜਿਸ ਕੰਮ ਦੀ ਲੋੜ ਹੋਣੀ ਉਹ ਡੇਰੇ ਵਿੱਚ ਹੀ ਪੂਰੀ ਹੋ ਜਾਣੀ। ਸਭ ਦੀ ਮਜ਼ਦੂਰੀ ਪ੍ਰੇਮ ਹੀ ਸੀ ਅਤੇ ਸੇਵਾਦਾਰਾਂ ਵਿੱਚੋਂ ਵੀ ਇੱਕ ਦੂਜੇ ਦੇ ਕੰਮ ਦਾ ਕੋਈ ਇਬਜਾਨਾ ਨਹੀਂ ਸੀ। ਦਰਜੀ ਨੂੰ ਮਸ਼ੀਨ ਲੈ ਦਿੱਤੀ ਗਈ ਅਤੇ ਉਸਨੇ ਸਿਲਾਈ ਦਾ ਸਾਰਾ ਕੰਮ ਕਰਨਾ। ਆਸਾ ਦੀ ਵਾਰ ਵੀ ਲੱਗਣ ਲੱਗ ਪਈ ਅਤੇ ਕਥਾ ਕੀਰਤਨ, ਗੁਰਪ੍ਰਤਾਪ ਸੂਰਜ ਦੀ ਕਥਾ ਆਦਿ ਦਾ ਪ੍ਰੋਗਰਾਮ ਵੀ ਬਣ ਗਿਆ। ਵਿਸ਼ੇਸ਼ਤਾ ਇਹ ਸੀ ਕਿ ਬਾਬਾ ਜੀ ਨੇ ਨਾ ਕਦੇ ਕਿਸੇ ਨੂੰ ਆ ਕੇ ਰਹਿਣ ਵਾਸਤੇ ਪ੍ਰੇਰਿਆ ਅਤੇ ਨਾ ਆਇਆਂ ਵਿੱਚੋਂ ਜਿਹੜਾ ਜਾਣਾ ਚਾਹੇ ਉਹ ਆਪ ਨੇ ਖੜੇ ਮਿੱਥੇ ਉਹਨੂੰ ਆਗਿਆ ਵੀ ਦੇ ਦੇਣੀ, ਕਦੇ ਨਾ ਕਰਨੀ। ਜਿਹੜਾ ਵਿਹੰਗਮ ਕੰਮ ਕਰਦਾ ਹੈ ਜੀ ਸਦਕੇ ਕਰੇ, ਜਿਹੜਾ ਨਹੀਂ ਕਰਦਾ ਜਾਂ ਕੇਵਲ ਆਪਣਾ ਭਜਨ ਪਾਠ ਹੀ ਕਰਨਾ ਚਾਹੁੰਦਾ ਸੋ ਉਹ ਹੀ ਕਰੀ ਜਾਏ, ਜਿਸ ਤਰ੍ਹਾਂ ਕਿਸੇ ਦਾ ਚਿੱਤ ਕਰੇ ਆਪਣਾ ਨਿਤਨੇਮ ਬਣਾ ਲਵੇ। ਬਾਬਾ ਜੀ ਦਾ ਸਮ ਵਰਤਾਓ ਇੱਕ ਕਾਰਨ ਸੀ ਕਿ ਜਿੱਥੇ ਮਨ ਮਰਜ਼ੀ ਦੇ ਪੈਸੇ ਲੈ ਕੇ ਵੀ ਪੂਰੀ ਸੇਵਾ ਕਰਨ ਵਾਲੇ ਘੱਟ ਮਿਲਦੇ ਹਨ ਤੇ ਮਨ ਚਿੱਤ ਕਰਕੇ ਸੇਵਾ ਨਹੀਂ ਕਰਦੇ, ਇੱਥੇ ਬਿਨਾਂ ਦੁਨਿਆਵੀ ਉਮੀਦਾਂ ਦੇ ਮਨ ਤਨ ਕਰਕੇ ਸੇਵਾ ਕਰਨ ਵਾਲਿਆਂ ਦੀ ਗਿਣਤੀ ਵੱਧਦੀ ਗਈ। ਇੱਥੇ ਕੋਈ ਖਾਸ ਸਰੀਰਕ ਸੁੱਖ ਵੀ ਨਹੀਂ ਸਨ, ਸਗੋਂ ਜਿਸ ਤਰ੍ਹਾਂ ਅੱਗੇ ਦੱਸਿਆ ਜਾਵੇਗਾ ਕਿ ਕੁਝ ਬੇਆਰਾਮੀਆਂ ਜ਼ਰੂਰ ਸਨ। ਪ੍ਰਸ਼ਾਦੇ ਭਾਵੇਂ ਰੱਜ ਕੇ ਮਿਲ ਜਾਂਦੇ ਸਨ ਅਤੇ 24 ਘੰਟੇ ਲੰਗਰ ਤਿਆਰ ਮਿਲਣ ਕਰਕੇ ਕੋਈ ਜਿੰਨੀ ਬੇਰ ਜਿਸ ਵੇਲੇ ਚਿੱਤ ਚਾਹੇ ਛਕ ਲਵੇ, ਪਰ ਹੁੰਦੇ ਰੁੱਖੇ ਤੇ ਸਧਾਰਨ ਹੀ ਸਨ। ਜਿਹੜੇ ਨਵੇਂ ਸੇਵਾਦਾਰ ਆਉਣ, ਜਿੱਥੇ ਜਗ੍ਹਾ ਚੰਗੀ ਲੱਗੇ ਉੱਥੇ ਰਹਿਣ ਵਾਸਤੇ ਆਪਣੀ ਕੁਟੀਆ ਬਣਾ ਲੈਣ, ਜਿਸ ਦੀ ਤਿਆਰੀ ਵਿੱਚ ਬਾਕੀਆਂ ਨੇ ਵੀ ਸਹਾਇਤਾ ਦੇ ਦੇਣੀ। ਡੇਰਾ ਇੱਕ ਤਕੜਾ ਜ਼ਿਮੀਂਦਾਰਾ ਬਣ ਗਿਆ। ਇਹ ਨਿੱਤ ਰਹਿਣ ਵਾਲੇ ਸੇਵਾਦਾਰ ਵੀ 60-65 ਹੋ ਗਏ। ਖੇਤੀ ਦੇ ਕੰਮ ਲਈ ਕਦੇ 1 ਘੰਟਾ ਮਰਹੱਟਾ ਭਾਵੇਂ ਪਹਾੜੇ ਤੇ ਰੱਖ ਲਿਆ ਜਾਵੇ, ਨਹੀਂ ਤਾਂ ਸਾਰੇ ਕੰਮਾਂ ਦੇ ਨਜਿੱਠਣ ਲਈ ਡੇਰੇ ਦੇ ਸੇਵਾਦਾਰੀ ਕਾਫੀ ਸਨ। ਇੱਕ ਬੜਾ ਖੂਹ ਜੋ ਪਹਿਲੇ ਬਣ ਚੁੱਕਾ ਸੀ, ਇਹਦੇ ਅੱਧੇ ਹਿੱਸੇ ਵਿੱਚ ਖੇਤਾਂ ਨੂੰ ਪਾਣੀ ਦੇਣ ਲਈ ਹਲਟ ਲੱਗ ਗਿਆ। ਉਹਦੇ ਪਾਸ ਹੀ ਦਾਣੇ ਪੀਸਣ ਵਾਸਤੇ ਇੱਕ ਪਰਾਸ ਵੀ ਤਿਆਰ ਹੋ ਗਿਆ, ਖਰਾਸ, ਸੋਰੀ ਬਸੰਗਤ ਜੀ, ਉਹਦੇ ਪਾਸ ਹੀ ਦਾਣੇ ਪੀਸਣ ਵਾਸਤੇ ਇੱਕ ਖਰਾਸ ਵੀ ਤਿਆਰ ਹੋ ਗਿਆ। ਇਹਨਾਂ ਐਸ ਵਰਚ ਹੋ ਜਾਣ ਪਰ ਵੀ ਬਾਬਾ ਜੀ ਦਾ ਸੁਭਾਅ ਤੇ ਵਿਵਹਾਰ ਉਹੀ ਰਿਹਾ ਜੋ ਪਹਿਲੇ ਦਿਨ ਜਦ ਇਸ ਸਥਾਨ ਪਰ ਆਏ ਸਨ ਤਦ ਸੀ। ਸਾਰਿਆਂ ਜੈਸਾ ਪਹਿਨਣਾ ਖਾਣਾ, ਪਰ ਸੇਵਾ ਸਭ ਦੇ ਨਾਲੋਂ ਵੱਧ ਕਰਨੀ, ਆਪਣੀ ਸੇਵਾ ਕਿਸੇ ਪਾਸੋਂ ਨਾ ਲੈਣੀ। ਇੱਕ ਦਿਨ ਡੇਰੇ ਦੇ ਸੇਵਾਦਾਰਾਂ ਨੇ ਇਕੱਠੇ ਹੋ ਕੇ ਵਿਚਾਰ ਕੀਤੀ ਕਿ ਬਾਬਾ ਜੀ ਬ੍ਰਹਮ ਗਿਆਨੀ ਦੀ ਅਵਸਥਾ ਵਿੱਚ ਖੇਡਦੇ ਹਨ
ਪਰ ਸਾਨੂੰ ਚਾਹੀਦਾ ਹੈ ਕਿ ਉਹਨਾਂ ਪਾਸ ਬੇਨਤੀ ਕਰੀਏ ਕਿ ਹੁਣ ਸਰੀਰ ਕਰਕੇ ਕਠਿਨ ਸੇਵਾ ਆਪ ਨਾ ਕਰਨ ਅਤੇ ਸਾਨੂੰ ਡਿਊਟੀਆਂ ਵੰਡ ਦੇਣ ਤਾਂ ਜੋ ਅਸੀਂ ਆਪਣੇ ਆਪਣੇ ਕੰਮ ਦੀ ਜ਼ਿੰਮੇਵਾਰੀ ਸਮਝੀਏ ਅਤੇ ਕੋਈ ਉਣਤਾਈ ਨਾ ਰਹੇ। ਇੰਨੇ ਨੂੰ ਬਾਬਾ ਜੀ ਵੀ ਸੰਗਤ ਵਿੱਚ ਆ ਬੈਠੇ ਅਤੇ ਉਹਨਾਂ ਦੀ ਬੇਨਤੀ ਸੁਣ ਕੇ ਆਖਿਆ ਕਿ ਜਿਵੇਂ ਠੀਕ ਸਮਝੋ ਕਰ ਲਵੋ ਬਈ। ਇਸ ਪਰ ਜਿਸ ਨੂੰ ਜਿਹੜਾ ਕੰਮ ਆਉਂਦਾ ਸੀ ਤੇ ਚੰਗਾ ਲੱਗਾ ਉਸਨੇ ਉਹ ਸੇਵਾ ਲੈ ਲਈ। ਇਸ ਤਰ੍ਹਾਂ ਸਾਰੇ ਕੰਮ ਸੰਗਤ ਵਿੱਚ ਵੰਡੇ ਗਏ। ਦੋ ਚਾਰ ਜੋ ਕੁਝ ਨਾ ਬੋਲੇ ਉਹਨਾਂ ਨੂੰ ਕੁਝ ਨਾ ਆਖਿਆ ਕਿ ਤੁਸੀਂ ਵੀ ਕੋਈ ਸੇਵਾ ਕਰ ਲਵੋ। ਜਿਸ ਨੂੰ ਜ਼ਿਮੀਂਦਾਰ ਦੇ ਕੰਮ ਦਾ ਤਜਰਬਾ ਸੀ ਉਹਨੇ ਖੇਤੀਬਾੜੀ ਦਾ ਕੰਮ ਸੰਭਾਲ ਕਰ ਲੈ ਲਈ। ਉਸਨੇ ਆਪ ਹਲ ਵੀ ਚਲਾਉਣਾ ਤੇ ਲੋੜ ਅਨੁਸਾਰ ਮਾਲ ਦੇ ਮਹਿਕਮੇ ਦੇ ਅਹਿਲਕਾਰਾਂ ਨਾਲ ਜਾਂ ਹੋਰ ਪਿੰਡਾਂ ਦੇ ਜ਼ਿਮੀਂਦਾਰਾਂ ਨਾਲ ਸੰਬੰਧ ਹੁੰਦੇ ਹਨ ਉਹਨਾਂ ਨੂੰ ਨਿਭਾਉਣਾ ਅਤੇ ਹੋਰ ਲੱਗਦੇ ਕੰਮ ਵੀ ਕਰਨੇ। ਇੱਕ ਹੋਰ ਨੂੰ ਕਾਰੋਬਾਰੀ ਬਣਾ ਦਿੱਤਾ ਗਿਆ ਜਿਸ ਦੇ ਜ਼ਿੰਮੇ ਡੇਰੇ ਦੇ ਫੁਟਕਲ ਕੰਮ ਅਤੇ ਸ਼ਹਿਰ ਤੋਂ ਲੋੜੀਂਦੀਆਂ ਵਸਤੂਆਂ ਲਿਆਉਣ ਦੇ ਕੰਮ ਲੱਗ ਗਏ। ਜੋ ਰਹਿਤ ਮਰਿਆਦਾ ਵਿੱਚ ਵਧੇਰੇ ਪੱਕੇ ਸਨ ਉਹਨਾਂ ਨੇ ਲੰਗਰ ਦੀ ਸੇਵਾ ਲਈ ਕਿਉਂਕਿ ਇੱਥੇ ਸਰਬ ਲੋਹ ਦਾ ਵਿਵੇਕੀ ਲੰਗਰ ਸਜਦਾ ਸੀ। ਗੁਰਦੁਆਰੇ ਦੀ ਸੇਵਾ ਗ੍ਰੰਥੀ ਰਾਗੀ ਆਦਿਕ ਦੇ ਕੰਮ ਵੀ ਵੰਡੇ ਗਏ। ਭਾਵੇਂ ਸੇਵਾ ਦੀ ਵੰਡ ਕਰ ਦਿੱਤੀ ਗਈ ਸੀ ਪਰ ਜਿਸ ਨੂੰ ਆਪਣੇ ਕੰਮ ਤੋਂ ਵਿਹਲ ਮਿਲੇ ਉਹ ਦੂਜੇ ਕੰਮ ਵਿੱਚ ਵੀ ਹੱਥ ਵਟਾਉਂਦਾ ਸੀ। ਬਾਬਾ ਜੀ ਵੀ ਕਦੇ ਵਿਹਲੇ ਨਹੀਂ ਬੈਠੇ। ਡੇਰੇ ਦੀਆਂ ਫੁਟਕਲ ਚੀਜ਼ਾਂ ਨਾਂਦੇੜ ਸਾਹਿਬ ਦੇ ਇੱਕ ਦੁਕਾਨਦਾਰ ਤੋਂ ਖਰੀਦ ਲਈਆਂ ਜਾਂਦੀਆਂ ਸਨ। ਬਾਬਾ ਜੀ ਦਾ ਪ੍ਰਤਾਪ, ਸੱਚਾ ਸੁੱਚਾ, ਨਿਰਕਪਟ ਵਿਵਹਾਰ ਦੇਖ ਕੇ ਇਸ ਦੁਕਾਨਦਾਰ ਦੇ ਮਨ ਵਿੱਚ ਬਾਬਾ ਜੀ ਲਈ ਅੱਤ ਦਾ ਸਤਿਕਾਰ ਹੋ ਗਿਆ। ਜੋ ਵੀ ਚੀਜ਼ ਮੰਗੀ ਜਾਵੇ ਲੋੜ ਪੈਣ ਪਰ ਉਧਾਰ ਵੀ ਦੇ ਦਿੰਦਾ ਸੀ। ਆਪਣੀ ਰਕਮ ਵਾਸਤੇ ਨਾ ਕਦੇ ਕਾਹਲਾ ਹੀ ਪਿਆ ਤੇ ਨਾ ਕਦੇ ਮੂੰਹੋਂ ਮੰਗੀ ਸੀ। ਭਾਵੇਂ ਦੇਰ ਅਬੇਰ ਹੋ ਜਾਵੇ ਉਸਨੂੰ ਪੈਸੇ ਤਾਂ ਮਿਲ ਹੀ ਜਾਂਦੇ ਸਨ। ਇਹ ਛੋਟਾ ਜਿਹਾ ਦੁਕਾਨਦਾਰ ਥੋੜੇ ਸਮੇਂ ਵਿੱਚ ਹੀ ਸ਼ਹਿਰ ਦੇ ਸ਼ਾਹੂਕਾਰਾਂ ਵਿੱਚ ਗਿਣਿਆ ਗਿਆ। ਇੱਕ ਵਾਰ ਜੇ ਇੱਕ ਦੱਖਣ ਵਾਸੀ ਧਨਾੜ ਮਰਹੱਟਾ ਬਾਬਾ ਜੀ ਪਾਸ ਹਾਜ਼ਰ ਹੋਇਆ ਅਤੇ ਬਾਰ ਬਾਰ ਬੇਨਤੀ ਕੀਤੀ ਕਿ ਮੇਰਾ ਚਿੱਤ ਸੇਵਾ ਕਰਨ ਨੂੰ ਚਾਹੁੰਦਾ, ਆਪ ਜ਼ਰੂਰ ਮੈਨੂੰ ਕੋਈ ਸੇਵਾ ਬਖਸ਼ੋ। ਉਹਦੇ ਬਾਰ ਬਾਰ ਬੇਨਤੀ ਕਰਨ ਪਰ ਬਾਬਾ ਜੀ ਨੇ ਉੱਤਰ ਦਿੱਤਾ, ਅੱਛਾ ਜੇ ਤੂੰ ਸੇਵਾ ਕਰਨੀ ਹੈ ਤਾਂ ਤੂੰ ਸਾਡੇ ਨਾਲ ਸ਼ਾਹਾਂ ਵਾਲਾ ਵਿਵਹਾਰ ਕਰ। ਉਸਨੇ ਬਹੁਤ ਖੁਸ਼ੀ ਦੇ ਨਾਲ ਸਵੀਕਾਰ ਕਰ ਲਿਆ। ਜੇ ਕਦੇ ਮਾਮਲਾ ਦੇਣ ਦੇ ਸਮੇਂ ਮਾਇਆ ਡੇਰੇ ਵਿੱਚ ਨਾ ਹੋਵੇ ਤਾਂ ਉਹਨੇ ਆਧਾਰ ਦੇ ਦੇਣਾ, ਜਦ ਕਦੇ ਹੋਰ ਲੋੜ ਪੈਣੀ ਤਾਂ ਉਸਨੇ ਇਸੇ ਤਰ੍ਹਾਂ ਦਿੰਦੇ ਰਹਿਣਾ। ਜਦ ਕਿਸੇ ਥਾਂ ਤੋਂ ਮਾਇਆ ਆ ਜਾਏ ਤਾਂ ਉਸਨੂੰ ਦੇ ਦਿੱਤੀ ਜਾਂਦੀ ਸੀ। ਉਸਨੇ ਮੂੰਹ ਤੋਂ ਕਦੇ ਪੈਸਾ ਮੰਗਿਆ ਨਹੀਂ, ਸੂਦ ਨਹੀਂ ਲਿਆ ਅਤੇ ਸ਼ਰਧਾ ਭਾਵ ਤੋੜ ਲਵਾਈ। ਗੁਰਦੁਆਰੇ ਦੀ ਰਸਦ, ਬਕਸੇ ਜਾਂ ਹੋਰ ਕਿਸੇ ਥਾਂ ਨੂੰ ਵੀ ਡੇਰੇ ਵਿੱਚ ਜਿੰਦਾ ਨਹੀਂ ਸੀ ਲਾਇਆ ਜਾਂਦਾ। ਸੰਗਤ ਜੀ, ਗੁਰਦੁਆਰੇ ਦੀ ਰਸਦ, ਬਕਸੇ ਜਾਂ ਹੋਰ ਕਿਸੇ ਥਾਂ ਨੂੰ ਵੀ ਡੇਰੇ ਵਿੱਚ ਜਿੰਦਾ ਨਹੀਂ ਸੀ ਲਾਇਆ ਜਾਂਦਾ। ਕੋਲਕ ਵਜੋਂ ਇੱਕ ਟੀਨ ਦੀ ਸੰਦੂਕੜੀ ਰੱਖੀ ਹੋਈ ਸੀ ਜਿਸ ਨਾਲ ਇੱਕ ਟੁੱਟਾ ਹੋਇਆ ਜਿੰਦਾ ਖੁੱਲਾ ਹੀ ਲਟਕਿਆ ਰਹਿੰਦਾ ਸੀ। ਚੀਨੀ ਜਾਂ ਕੱਪੜਾ ਆਦਿਕ ਜਾਂ ਹੋਰ ਛੋਟੀਆਂ ਚੀਜ਼ਾਂ ਸੇਵਾਦਾਰ ਬਾਬਾ ਜੀ ਦੀ ਕੁਟੀ ਅੰਦਰ ਧਰ ਜਾਂਦੇ ਸਨ ਤਾਂ ਜੋ ਇਹ ਝਿਜਕ ਜੀ ਬਣੀ ਰਹੇ। ਭਾਵੇਂ ਬਾਬਾ ਜੀ ਨੇ ਕਈ ਵਾਰ ਆਖਿਆ ਸੀ ਕਿ ਇਹ ਸਭ ਕੁਝ ਵੀ ਬਾਹਰ ਹੀ ਰਹਿਣ ਦੇਵੋ, ਬਾਬਾ ਜੀ ਵੱਲੋਂ ਕੋਈ ਆਵੇ ਕੋਈ ਲੈ ਜਾਵੇ, ਕਿਸੇ ਨੂੰ ਕੋਈ ਰੋਕ ਨਹੀਂ ਸੀ। ਜੋ ਜੇ ਕਿਸੇ ਨੂੰ ਕੁਝ ਲੈ ਜਾਣ ਵਾਸਤੇ ਪੁੱਛਿਆ ਤਾਂ ਹਾਂ ਕਰ ਦੇਣੀ, ਜੇ ਕੋਈ ਨਾ ਪੁੱਛੇ ਤਾਂ ਉਸ ਪਾਸੇ ਵੱਲ ਨਿਗਾਹ ਭਰ ਕੇ ਵੀ ਨਹੀਂ ਸੀ ਵੇਖਦੇ। ਜੇ ਕਿਸੇ ਸ਼ਰਮਾਕਲ ਸੁਭਾਅ ਵਾਲੇ ਨੂੰ ਆਉਂਦੇ ਵੇਖਿਆ ਤਾਂ ਸਮਾਨ ਵਾਲੇ ਪਾਸੇ ਪਿੱਠ ਕਰ ਲੈਂਦੇ ਸਨ ਜਾਂ ਕਿਸੇ ਪਾਸੇ ਬਾਹਰ ਚਲੇ ਜਾਣ। ਜੇ ਮਾਇਆ ਕਿਸੇ ਤੋਂ ਆਵੇ ਜੇ ਕਿਸੇ ਜੇ ਮਾਇਆ ਕਿਸੇ ਬਾਹਰ ਤੋਂ ਆਵੇ ਤਾਂ ਉਹ ਵੀ ਸੇਵਾਦਾਰ ਬਾਬਾ ਜੀ ਦੇ ਸਰਾਣੇ ਜਾਂ ਆਸਣ ਹੇਠਾਂ ਰੱਖ ਜਾਂਦੇ ਸਨ। ਰੂਹਾਨੀ ਮੰਜ਼ਲ ਦੀਆਂ ਉੱਚੀਆਂ ਉਡਾਰੀਆਂ ਲਾਉਂਦੇ ਹੋਏ ਬਾਬਾ ਜੀ ਗੁਰਸਿੱਖੀ ਦੇ ਇਸ ਅੰਗ ਤੋਂ ਵੀ ਸੱਖਣੇ ਨਹੀਂ ਸਨ। ਨਿਰਮਾਣਤਾ ਤੇ ਨਿਮਰਤਾ ਅੱਤ ਦਰਜੇ ਦੀ ਸੀ, ਪਰ ਜਦ ਵੀ ਗੁਰੂ ਘਰ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ ਲਈ ਲੋੜ ਪਈ, ਆਪ ਜੀ ਨੇ ਆਤਮਕ ਸ਼ਕਤੀ ਜਿਸ ਦੇ ਕਿ ਆਪ ਭੰਡਾਰ ਸਨ
ਨਹੀਂ ਵਰਤੀ, ਸਗੋਂ ਸ਼ਸਤਰ ਸੰਭਾਲੇ। ਜਿਸ ਵੇਲੇ ਸ਼ੁਰੂ ਸ਼ੁਰੂ ਵਿੱਚ ਕਿਸੇ ਸੱਜਣ ਨੇ ਜ਼ਮੀਨ ਗੁਰਦੁਆਰੇ ਦੇ ਨਾਮ ਖਰੀਦ ਦਿੱਤੀ, ਤਾਂ ਵੇਚਣ ਵਾਲੇ ਮਰਹੱਟਿਆਂ ਨੇ ਕਬਜ਼ਾ ਕਰ ਦੇਣ ਵੇਲੇ ਝਗੜਾ ਪਾ ਦਿੱਤਾ ਤੇ ਦਖਲ ਨਾ ਦਿੱਤਾ। ਜਿਨ੍ਹਾਂ ਮਰਹੱਟਿਆਂ ਨੇ ਜ਼ਮੀਨ ਵੇਚੀ ਸੀ ਨਾ, ਉਹਨਾਂ ਨੇ ਉੱਥੇ ਝਗੜਾ ਪਾ ਲਿਆ ਜਿਹੜੀ ਗੁਰਦੁਆਰੇ ਦੀ ਜ਼ਮੀਨ ਖਰੀਦੀ ਸੀ। ਉਸ ਵੇਲੇ ਡੇਰੇ ਵਿੱਚ ਸਿੰਘ ਅਜੇ ਬਹੁਤ ਥੋੜੇ ਹੀ ਸਨ। ਇਤਫਾਕ ਨਾਲ 1500-1600 ਫੌਜੀ ਸਿੰਘ ਦਰਸ਼ਨਾਂ ਵਾਸਤੇ ਆ ਨਿਕਲੇ। ਬਾਬਾ ਜੀ ਜਿਨ੍ਹਾਂ ਨੇ ਕਿ ਆਪਣੀ ਖਾਤਰ ਕਿਸੇ ਦੁੱਖ ਦੇਣ ਵਾਲੇ ਵੱਲ ਗਹਿਰੀ ਨਿਗਾਹ ਕਰਕੇ ਨਹੀਂ ਸੀ ਤੱਕਿਆ, ਗੁਰਦੁਆਰੇ ਨੂੰ ਦਿੱਤੀ ਹੋਈ ਜ਼ਮੀਨ ਤੇ ਕਬਜ਼ਾ ਲੈਣ ਵਾਸਤੇ ਗੁਰਮਤਾ ਕੀਤਾ। ਬਾਬਾ ਜੀ ਦੁਨੀਆ ਦੀ ਅਦਾਲਤ ਵਿੱਚ ਨਾ ਕਦੇ ਗਏ ਸਨ ਤੇ ਨਾ ਹੀ ਜਾਣਾ ਚਾਹੁੰਦੇ ਸਨ। ਰਿਆਸਤ ਵਿੱਚ ਹਨੇਰਗਰਦੀ ਸੀ, ਇਸ ਕਰਕੇ ਕਬਜ਼ਿਆਂ ਦੇ ਝਗੜੇ ਆਮ ਤੌਰ ਪਰ ਹੋ ਜਾਂਦੇ ਸਨ ਤੇ ਅਦਾਲਤਾਂ ਵਿੱਚ ਕੀਤੇ ਹੋਏ ਮੁਕੱਦਮੇ ਕਈ ਕਈ ਸਾਲ ਤੱਕ ਨਹੀਂ ਸਨ ਸਿਮਰਦੇ ਹਨ। ਇੱਥੇ ਅਜੇ ਸ਼ੁਰੂ ਹੀ ਸੀ ਤੇ ਗੁਰਦੁਆਰੇ ਦੇ ਹੱਕਾਂ ਦੀ ਰਾਖੀ ਦੀ ਅਤੇ ਸੰਗਤਾਂ ਦਾ ਰੋਹਬ ਰੱਖਣ ਦੀ ਲੋੜ ਸੀ, ਜਿਸ ਬਿਨਾਂ ਜ਼ਿਮੀਂਦਾਰੀ ਨਹੀਂ ਸੀ ਚੱਲ ਸਕਦੀ। ਆਪ ਜੀ ਨੇ ਇੱਕ ਬੰਦੂਕ ਕੱਛ ਵਿੱਚ ਮਾਰੀ, ਸੰਗਤ ਜੀ ਆਪ ਜੀ ਨੇ ਇੱਕ ਬੰਦੂਕ ਕੱਛ ਵਿੱਚ ਮਾਰੀ। ਰਿਆਸਤ ਵਿੱਚ ਨਾ ਟੋਪੀਦਾਰ ਬੰਦੂਕਾਂ ਦੀ ਆਮ ਖੁੱਲ ਸੀ ਉਸ ਟਾਈਮ, ਤੇ ਨਾਲ ਫੌਜੀ ਸਿੰਘਾਂ ਨੂੰ ਕੁਝ ਕਿਰਪਾਨਾਂ ਫੜਾ ਕੇ ਖੇਤ ਵੱਲ ਤੁਰ ਪਏ। ਆਪ ਖੇਤ ਦੇ ਇੱਕ ਬੰਨੇ ਬੰਦੂਕ ਲੈ ਕੇ ਬੈਠ ਗਏ ਤੇ ਦੂਜੇ ਬੰਨੇ 4-5 ਸਿੰਘ ਕਿਰਪਾਨਾਂ ਵਾਲੇ ਖੜੇ ਕਰ ਦਿੱਤੇ। ਬਾਕੀ ਦੋਨੋਂ ਪਾਸੇ ਮਰਹੱਟੇ ਜੋ ਕਿ ਆਪਸ ਸਲਾਹ ਕਰ ਚੁੱਕੇ ਸਨ, ਸੈਂਕੜਿਆਂ ਦੀ ਗਿਣਤੀ ਵਿੱਚ ਗੁਰਦੁਆਰੇ ਨਾਲ ਜ਼ੋਰ ਅਜਮਾਈ ਦੇ ਪਹਿਲੇ ਅਖਾੜੇ ਵਿੱਚ ਆ ਇਕੱਠੇ ਹੋਏ। ਬਾਬਾ ਜੀ ਨੇ ਉਹਨਾਂ ਨੂੰ ਬਲ ਨਾਲ ਆਖਿਆ ਕਿ ਇਹ ਜ਼ਮੀਨ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਦੀ ਹੋ ਚੁੱਕੀ ਹੈ, ਤੁਸੀਂ ਮੂੰਹ ਮੰਗੀ ਕੀਮਤ ਲੈ ਚੁੱਕੇ ਹੋ, ਇਸ ਕਰਕੇ ਤੁਹਾਨੂੰ ਹੁਣ ਇਸ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਹੁਣ ਇਸ ਜ਼ਮੀਨ ਨੂੰ ਗੁਰੂ ਘਰ ਦੇ ਸਿੰਘ ਵਾਹੁਣਗੇ, ਜੇ ਕਿਸੇ ਨੇ ਕੋਈ ਰੋਕ ਪਾਈ ਤਾਂ ਤੁਸੀਂ ਨਤੀਜੇ ਦੇ ਜ਼ਿੰਮੇਵਾਰ ਹੋਵੋਗੇ। ਇਹ ਆਖ ਕੇ ਬਾਕੀ ਸਿੰਘਾਂ ਨੂੰ ਆਗਿਆ ਦਿੱਤੀ ਕਿ ਹਲ ਚਲਾਓ। ਬਾਬਾ ਜੀ ਗੰਭੀਰ ਚਿੱਤ ਤੇ ਸਾਰੇ ਸਿੰਘ ਮਰਨ ਮਾਰਨ ਤਿਆਰ ਜਾਪਦੇ ਸਨ। ਡਰਦੇ ਮਾਰੇ ਕਿਸੇ ਮਰਹੱਟੇ ਨੇ ਖੇਤ ਅੰਦਰ ਪੈਰ ਪਾਉਣ ਦਾ ਹਿਯਾ ਹੀ ਨਾ ਕੀਤਾ ਤੇ ਉਸੇ ਦਿਨ ਉਸ ਖੇਤ ਪਰ ਕਬਜ਼ਾ ਕਰਕੇ ਹਲ ਚਲਾ ਕੇ ਬੀਜ ਬੋ ਦਿੱਤਾ ਗਿਆ। ਪਿੱਛੋਂ ਪਤਾ ਲੱਗਾ ਤੇ ਬਾਬਾ ਜੀ ਨੇ ਬੰਦੂਕ ਵਿੱਚ ਗੋਲੀ ਨਹੀਂ ਸੀ ਪਾਈ। ਕੁਝ ਅਰਸੇ ਮਗਰੋਂ ਮੁਕਟ ਪਿੰਡ ਦੇ ਪਾਸ, ਜਿੱਥੋਂ ਤੱਕ ਕਿ ਹੁਣ ਗੁਰਦੁਆਰੇ ਦੇ ਖੇਤ ਪਹੁੰਚ ਚੁੱਕੇ ਸਨ, ਈਰਖਾ ਦੇ ਮਾਰੇ ਇੱਕ ਹੋਰ ਜ਼ਮੀਨ ਦੀ ਮਲਕੀਅਤ ਦਾ ਝਗੜਾ ਮਰਹੱਟਿਆਂ ਨੇ ਪਾ ਦਿੱਤਾ। ਇੱਕ ਵਾਰ ਜਦ ਕਿ ਸਾਰੇ ਸਿੰਘ ਮਹੱਲੇ ਤੇ ਸੱਚਖੰਡ ਗਏ ਹੋਏ ਸਨ ਤੇ ਥੋੜੇ ਹੀ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਮੌਜੂਦ ਸਨ, ਉਹਨਾਂ ਲੋਕਾਂ ਨੇ ਇਹ ਅੱਛਾ ਮੌਕਾ ਸਮਝ ਕੇ ਗੁਰਦੁਆਰੇ ਦੇ ਖੇਤ ਪਰ ਕਬਜ਼ਾ ਕਰਨ ਤੇ ਬੀਜਣ ਵਾਸਤੇ ਆ ਪਹੁੰਚੇ। ਕਿਸੇ ਨੇ ਆ ਕੇ ਝੱਟ ਹੀ ਬਾਬਾ ਜੀ ਪਾਸ ਖਬਰ ਦਿੱਤੀ ਕਿ ਮੁਕਟ ਪਿੰਡ ਵਾਲੀ ਤੁਹਾਡੀ ਜ਼ਮੀਨ ਬੀਜਣ ਵਾਸਤੇ ਬੜੀ ਭਾਰੀ ਗਿਣਤੀ ਵਿੱਚ ਮਰਹੱਟੇ ਆ ਪੁੱਜੇ ਨੇ। ਬਾਬਾ ਜੀ ਨੇ 5 ਸਿੰਘਾਂ ਨੂੰ ਬੰਦੂਕਾਂ ਤੇ ਹੋਰ ਸ਼ਸਤਰ ਦੇ ਕੇ ਅਰਦਾਸਾ ਸੋਧਿਆ ਤੇ ਉਸ ਖੇਤ ਵੱਲ ਭੇਜ ਦਿੱਤਾ। ਸਿੰਘਾਂ ਨੇ ਪਹੁੰਚਦੇ ਜਕਾਰੇ ਗਿਜਾ ਕੇ 2-4 ਵਾਰੀ ਬੰਦੂਕ ਹਵਾ ਵਿੱਚ ਚਲਾਈ, ਰੌਲਾ ਗੋਲਾ ਪਾ ਕੇ ਕਿਰਪਾਨਾਂ ਚਲਾਉਂਦੇ ਹੋਏ ਗਰੋਹ ਵੱਲ, ਜੋ ਕਿ ਬੜੀ ਭਾਰੀ ਗਿਣਤੀ ਵਿੱਚ ਸੀ, ਉੱਧਰ ਦੌੜੇ। ਸਿੰਘਾਂ ਨੂੰ ਆਪਣੇ ਮਨਸ਼ੇ ਵਿੱਚ ਤੁਲੇ ਹੋਏ ਵੇਖ ਕੇ ਮਰਹੱਟੇ ਡਰ ਗਏ ਤੇ ਜਾਨ ਬਚਾ ਕੇ ਖੇਤ ਦੇ ਬਾਹਰ ਭੱਜ ਖਲੋਤੇ। ਦੂਜੇ ਦਿਨ ਹੋਰ ਸਿੰਘ ਸੱਚਖੰਡ ਤੋਂ ਵਾਪਸ ਆ ਗਏ। ਉਹਨਾਂ ਨੇ ਬਾਕੀ ਜ਼ਮੀਨ ਤੇ ਵੀ ਜਿਹੜੀ ਮਰਾਠਿਆਂ ਦੇ ਅਜੇ ਕਬਜ਼ੇ ਵਿੱਚ ਹੀ ਸੀ ਕਬਜ਼ਾ ਕਰ ਲਿਆ ਅਤੇ ਆਪਣੀ ਨਵੀਂ ਹੱਦ ਤੇ ਪੱਥਰ ਗੜ ਦਿੱਤੇ। ਤਹਿਸੀਲਦਾਰ ਨੇ ਮਗਰੋਂ ਬੰਦੋਬਸਤ ਕਰਦੇ ਹੋਏ ਉਸ ਪਿੰਡ ਵਾਲਿਆਂ ਦਾ ਪੱਖ ਕਰਕੇ ਆਪਣੇ ਕਾਗਜ਼ਾਂ ਵਿੱਚ ਉਹ ਜ਼ਮੀਨ ਪਿੰਡ ਵਾਲਿਆਂ ਦੇ ਕਬਜ਼ੇ ਵਿੱਚ ਹੀ ਦਿਖਾ ਦਿੱਤੀ ਅਤੇ ਕੁਝ ਦਿਨ ਮਗਰੋਂ ਪਿੰਡ ਵਾਲਿਆਂ ਦੀ ਸਲਾਹ ਨਾਲ ਆਪ ਹੱਦਬੰਦੀ ਕਰਨ ਵਾਸਤੇ ਆ ਪੁੱਜਾ। ਇੱਧਰ ਬਾਬਾ ਜੀ ਨੂੰ ਉਹਦੇ ਆਉਣ ਦੀ ਖਬਰ ਮਿਲੀ। ਬਾਬਾ ਜੀ ਨੇ ਉੱਥੇ ਸਿੰਘ ਵੀ ਭੇਜ ਦਿੱਤੇ ਤੇ ਆਗਿਆ ਦਿੱਤੀ ਕਿ ਆਪਣੇ ਆਪ ਤੋਂ ਆਪੇ ਤੋਂ ਬਾਹਰ ਨਹੀਂ ਹੋਣਾ, ਸਬਰ ਨਾਲ ਕੰਮ ਲੈਣਾ, ਸ਼ਸਤਰ ਝਟਪਟ ਨਹੀਂ ਵਰਤਣਾ, ਇਹ ਜਗ੍ਹਾ ਮਾਤਾ ਜੀ ਦੀ ਹੀ ਰਹਿਣੀ ਹੈ। ਸੋ ਇਸੇ ਤਰ੍ਹਾਂ ਹੀ ਹੋਇਆ। ਸਿੰਘਾਂ ਨੇ ਸ਼ਸਤਰਾਂ ਨੂੰ ਤਿਆਰ ਰੱਖ ਕੇ ਡਰ ਤਾਂ ਦਿਖਾਇਆ ਪਰ ਵਰਤੇ ਨਹੀਂ। ਤਹਿਸੀਲਦਾਰ ਹੱਦਾਂ ਦੇ ਪੱਥਰ ਆਪਣੀ ਨੀਅਤ ਕੀਤੀ ਹੋਈ ਹੱਦ ਤੇ ਲਾ ਦੇਵੇ ਤੇ ਸਿੰਘ ਫੇਰ ਪੁੱਟ ਕੇ ਉਹਦੇ ਸਾਹਮਣੇ ਹੀ
ਆਪਣੇ ਵਾਲੀ ਥਾਂ ਤੇ ਲਾ ਦੇਣ। ਦੋ ਤਰੇ ਵਾਰੀ ਇਸ ਤਰ੍ਹਾਂ ਹੀ ਹੋਇਆ, ਪਰ ਫਿਰ ਤਹਿਸੀਲਦਾਰ ਸਿੰਘਾਂ ਦੇ ਹੱਥ ਜੋਸ਼ ਨੂੰ ਦੇਖ ਕੇ ਵਾਪਸ ਚਲਾ ਗਿਆ ਤੇ ਕਬਜ਼ਾ ਸਿੰਘਾਂ ਦਾ ਹੀ ਰਿਹਾ। ਹੁਣ ਤੱਕ ਇਸ ਖੇਤ ਨੂੰ ਜੰਗ ਵਾਲਾ ਖੇਤ ਆਖਿਆ ਜਾਂਦਾ ਹੈ। ਇਸ ਤਰ੍ਹਾਂ ਇੱਕ ਸੱਚਖੰਡ ਦੇ ਆੜ੍ਹਤੀਏ ਸ਼ੰਕਰ ਸਿੰਘ ਦੇ ਅੰਬਾਂ ਦੇ ਬਾਗ ਦਾ ਕਬਜ਼ਾ ਵੀ ਬਾਬਾ ਜੀ ਨੇ ਦਵਾਇਆ ਸੀ। ਰਿਆਸਤ ਦੀ ਹਾਈ ਕੋਰਟ ਤੱਕ ਫੈਸਲਾ ਸ਼ੰਕਰ ਸਿੰਘ ਦੇ ਹੱਕ ਵਿੱਚ ਹੋ ਚੁੱਕਾ ਸੀ, ਪਰ ਕਬਜ਼ਾ ਦਿਵਾਉਣ ਵਾਸਤੇ 2 ਸਾਲ ਤੱਕ ਕੋਈ ਸੁਣਵਾਈ ਨਾ ਹੋਈ। ਆਖਰ ਸ਼ੰਕਰ ਸਿੰਘ ਨੇ ਬਾਬਾ ਜੀ ਦੀ ਆਗ ਸ਼ਰਨ ਲਈ ਤੇ ਕਬਜ਼ਾ ਲੈਣ ਵਾਸਤੇ ਬੇਨਤੀ ਕੀਤੀ, ਜੋ ਕਿ ਆਸਾਨੀ ਨਾਲ ਹੀ ਕਰਾ ਦਿੱਤਾ ਗਿਆ ਤੇ ਉਸਨੇ ਇਸ ਬਾਗ ਦਾ 1 ਸਾਲ ਦਾ ਫਲ ਸੰਗਤਾਂ ਦੀ ਭੇਟਾ ਕੀਤਾ। ਬਾਬਾ ਜੀ ਵਾਹਿਗੁਰੂ ਜੀ ਦੇ ਦੇਸ ਵਸਦੇ ਸਨ, ਕਿਸੇ ਦੇ ਅਧੀਨ ਨਹੀਂ ਸਨ। ਆਪ ਜੀ ਨੇ ਹਰ ਕੰਮ ਵਿੱਚ ਆਸਰਾ ਕੇਵਲ ਅਕਾਲ ਪੁਰਖ ਦਾ ਹੀ ਰੱਖਿਆ। ਆਪ ਕਦੇ ਵੀ ਕਿਸੇ ਕਚਹਿਰੀ ਵਿੱਚ ਨਹੀਂ ਗਏ ਅਤੇ ਨਾ ਹੀ ਕਿਸੇ ਸਿੰਘ ਨੂੰ ਕਿਸੇ ਅਰਜੀ ਦਾਅਵੇ ਲਈ ਜਾਣ ਦੀ ਆਗਿਆ ਦਿੱਤੀ। ਆਪ ਜੀ ਦਾ ਦੀਵਾਨ ਇੱਕੋ ਹੀ ਸੀ, ਜੋ ਜੇ ਕੋਈ ਤਹਿਸੀਲਦਾਰ, ਮਾਲ ਅਫਸਰ ਜਾਂ ਛੋਟਾ ਬੜਾ ਕੋਈ ਅਹਿਲਕਾਰ ਗੁਰਦੁਆਰੇ ਦੇ ਖੇਤਾਂ ਵਿੱਚ ਆ ਨਿਕਲੇ ਤਾਂ ਆਪ ਨੇ ਕਿਸੇ ਸਿੰਘ ਨੂੰ ਜਾ ਕੇ ਮਿਲਣ ਦੀ ਆਗਿਆ ਨਹੀਂ ਦਿੱਤੀ। ਆਖ ਦਿੰਦੇ ਸਨ ਕਿ ਸਾਧ ਫਕੀਰ ਨਹੀਂ ਕਿਸੇ ਦੀ ਖੁਸ਼ਾਮਦ ਜਾਂ ਮੰਗਾਂ ਮੰਗਣ ਲਈ ਜਾਂਦੇ ਹੁੰਦੇ, ਉਹ ਆਪਣਾ ਕੰਮ ਕਰਕੇ ਆਪੇ ਚਲਾ ਜਾਊਗਾ। ਪਰ ਜੇ ਉਹ ਗੁਰਦੁਆਰੇ ਆ ਜਾਏ ਤਾਂ ਬਾਕੀ ਯਾਤਰੂਆਂ ਵਾਂਗ ਉਹਦੀ ਵੀ ਔਪਚਾਰਿਕ ਤੇ ਪੁੱਛਗਿੱਛ ਹੋ ਜਾਂਦੀ ਸੀ। ਇਲਾਕੇ ਵਿੱਚ ਨਾ ਸਿਰਫ ਸਿੱਖ ਸੰਗਤ ਸਗੋਂ ਦੱਖਣੀ ਤੇ ਮਰਹੱਟੇ ਵੀ ਆਪ ਜੀ ਦਾ ਸਤਿਕਾਰ ਤੇ ਆਦਰ ਕਰਨ ਲੱਗ ਪਏ ਸਨ। ਆਪ ਜੀ ਦਾ ਭੈ ਮੰਨਦੇ ਤੇ ਕਰਾਮਾਤੀ ਸੰਤ ਸਮਝਦੇ ਸਨ। ਬਾਬਾ ਜੀ ਦੀ ਨਿਮਰਤਾ, ਨਿਸ਼ਕਪਟਤਾ, ਪਰਉਪਕਾਰ ਤੇ ਸਮਦ੍ਰਿਸ਼ਟੀ ਨੇ ਬਹੁਤਿਆਂ ਦੇ ਚਿਹਰਿਆਂ ਨੂੰ ਕਾਬੂ ਕੀਤਾ ਹੋਇਆ ਸੀ। ਆਪ ਨੂੰ ਕਦੇ ਵੀ ਕਿਸੇ ਨੂੰ ਉੱਚੀ ਬਚਨ ਕਹਿੰਦੇ ਜਾਂ ਕ੍ਰੋਧ ਕਰਕੇ ਬੋਲਦੇ ਜਾਂ ਕੋਈ ਕਿਸੇ ਤਰ੍ਹਾਂ ਦਾ ਰੋਹਬ ਦਿਖਾਉਂਦੇ ਜਾਂ ਡਰਾਉਂਦੇ ਨਹੀਂ ਦੇਖਿਆ ਗਿਆ। ਕਰਦੇ ਵੀ ਕਿਸ ਤਰ੍ਹਾਂ? ਆਪ ਦੇ ਅੰਦਰ ਆਪੇ ਦੀ ਅੰਸ਼ ਤਾਂ ਹੈ ਹੀ ਨਹੀਂ ਸੀ, ਇੱਕ ਰਸ ਸ਼ਾਂਤ ਚਿੱਤ ਰਹਿੰਦੇ ਸਨ। ਬਚਨ ਘੱਟ ਕਰਨੇ ਅਤੇ ਮਿੱਠੇ ਹੋਣੇ ਤੇ ਕਿਸੇ ਦੇ ਹਿਰਦੇ ਨੂੰ ਦੁੱਖ ਨਹੀਂ ਸੀ ਪਹੁੰਚਾਉਂਦੇ। ਰਿਆਸਤ ਵਿੱਚ ਬੜੇ ਤੋਂ ਛੋਟੇ ਤਾਈਂ ਸਭ ਅਹਿਲਕਾਰ ਸਤਿਕਾਰ ਕਰਦੇ ਤੇ ਕੁਝ ਭੈ ਵੀ ਖਾਂਦੇ ਸਨ। ਇੱਕ ਵਾਰ ਕਿਸੇ ਨੇ ਨਾ ਹੈਦਰਾਬਾਦ ਰਿਆਸਤ ਦੇ ਨਵਾਬ ਪਾਸ ਬਾਬਾ ਜੀ ਦੇ ਖਿਲਾਫ ਝੂਠੀਆਂ ਸ਼ਿਕਾਇਤਾਂ ਲਿਖ ਕੇ ਭੇਜਤੀਆਂ। ਇਹ ਪਤਾ ਨਹੀਂ ਚੱਲ ਸਕਿਆ ਕਿ ਕਿਹਨੇ ਲਿਖੀਆਂ। ਹੋ ਸਕਦਾ ਕਿ ਖੁਸ਼ਾਮਦ ਹੁੰਦੀ ਨਾ ਦੇਖ ਕੇ, ਜਿਸ ਤਰ੍ਹਾਂ ਕਿ ਸਭ ਜ਼ਿਮੀਂਦਾਰ ਕਰਦੇ ਸਨ, ਕਿਸੇ ਨਵੇਂ ਆਏ ਹੰਕਾਰੀ ਅਹਿਲਕਾਰ ਦਾ ਇਸ ਵਿੱਚ ਹੱਥ ਹੋਵੇ ਜਾਂ ਜਿਨ੍ਹਾਂ ਲੋਕਾਂ ਨੇ ਜ਼ਮੀਨ ਦੇ ਝਗੜੇ ਪਾਏ ਸਨ ਉਹਨਾਂ ਵਿੱਚੋਂ ਕੋਈ ਹੋਵੇ। ਹੈਦਰਾਬਾਦ ਦੇ ਵਜ਼ੀਰ ਨੇ ਬਗੈਰ ਪੁੱਛਗਿੱਛ ਕੀਤੇ ਰਿਆਸਤ ਦੇ ਰਵੱਈਏ ਅਨੁਸਾਰ ਜ਼ਿਲ੍ਹੇ ਦੇ ਤਲਕੇਦਾਰ ਕਹਿੰਦੇ ਨੇ ਜੀ, ਡਿਪਟੀ ਕਮਿਸ਼ਨਰ, ਉਹਦੇ ਪਾਸ ਵਰੰਟ ਭੇਜ ਦਿੱਤੇ ਕਿ ਸੰਤ ਮਿੱਤ ਸਿੰਘ ਨੂੰ ਰਿਆਸਤ ਦੀ ਹੱਦ ਤੋਂ ਬਾਹਰ ਕਰ ਦਿੱਤਾ ਜਾਵੇ। ਜਿਹੜਾ ਉਹ ਡਿਪਟੀ ਕਮਿਸ਼ਨਰ ਸੀ ਉਹ ਆਪ ਜੀ ਨੂੰ ਜਾਣਦਾ ਸੀ, ਪਰ ਵਰੰਟ ਪਰ ਵਜ਼ੀਰ ਦੇ ਆਪਣੇ ਦਸਖਤ ਹੋਣ ਕਰਕੇ ਦਖਲ ਦੇਣੋਂ ਝਿਜਕਿਆ ਤੇ ਇੱਕ ਸਿਪਾਹੀ ਨੂੰ ਵਰੰਟ ਦੇ ਕੇ ਬਾਬਾ ਜੀ ਦੇ ਪਾਸ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਭੇਜ ਦਿੱਤਾ ਤੇ ਆਖ ਘੱਲਿਆ ਕਿ ਆਪ ਮੈਨੂੰ ਆ ਕੇ ਮਿਲ ਜਾਵੋ। ਸਿਪਾਹੀ ਨੇ ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਪਿੱਛੇ ਆਖ ਸੁਣਾਈ। ਬਾਬਾ ਜੀ ਅੱਜ ਤੱਕ ਕਦੀ ਕਿਸੇ ਅਹਿਲਕਾਰ ਦੇ ਪਾਸ ਨਹੀਂ ਗਏ ਸਨ। ਆਪ ਜੀ ਨੇ ਸਿਪਾਹੀ ਨੂੰ ਆਖਿਆ ਕਿ ਤੂੰ ਤਾਂ ਗਰੀਬ ਆਦਮੀ ਹੈ, ਬੈਠ ਕੇ ਪ੍ਰਸ਼ਾਦਾ ਛਕ ਲੈ ਤੇ ਵਾਪਸ ਜਾ ਕੇ ਆਖ ਦੇ ਕਿ ਅਸੀਂ ਅਕਾਲ ਪੁਰਖ ਦੇ ਹੁਕਮ ਵਿੱਚ ਹਾਂ, ਸਾਡੇ ਤੇ ਹੋਰ ਕਿਸੇ ਦਾ ਹੁਕਮ ਨਹੀਂ ਚੱਲ ਸਕਦਾ, ਅਸੀਂ ਕਿਸੇ ਦੇ ਪਾਸ ਨਹੀਂ ਜਾਣਾ, ਜੇ ਉਸਨੇ ਜ਼ਰੂਰੀ ਸਾਡੇ ਨਾਲ ਗੱਲ ਕਰਨੀ ਹੈ ਤਾਂ ਇੱਥੇ ਆ ਜਾ। ਇਹ ਵਾਕ ਕੁਝ ਅਜਿਹੇ ਨਿਰਭੈਤਾ ਸੰਯੁਕਤ ਸਨ ਕਿ ਫੇਰ ਕਦੇ ਪੁੱਛ ਗਿੱਛ ਨਾ ਹੋਈ। ਇਸੇ ਤਰ੍ਹਾਂ ਇੱਕ ਸਿੰਘ ਦੇ ਨਾਮ ਵੀ ਸਿਆਸੀ ਮਾਮਲਿਆਂ ਦੇ ਇਲਜ਼ਾਮ ਵਿੱਚ ਹੈਦਰਾਬਾਦ ਤੋਂ ਵਜ਼ੀਰ ਦੇ ਦਸਖਤ ਹੋ ਕੇ ਬਰੰਟ ਆਏ ਸਨ, ਪਰ ਜਦ ਤੱਕ ਉਹ ਬਾਬਾ ਜੀ ਦੇ ਪਾਸ ਰਿਹਾ ਕਿਸੇ ਨੇ ਉਸ ਨੂੰ ਕੁਝ ਨਾ ਆਖਿਆ। ਬਾਬਾ ਜੀ ਨੇ ਚੜ੍ਹਦੀਆਂ ਕਲਾਂ ਦੀ ਇੱਕ ਹੋਰ ਵਾਰਤਾ ਇਸ ਤਰ੍ਹਾਂ ਹੈ। ਕਹਿੰਦੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੁਰਦੁਆਰੇ ਦੇ ਦਰਸ਼ਨਾਂ ਵਾਸਤੇ ਨਾ ਬਹੁਤ ਸਾਰੇ ਮੁਸਲਮਾਨ ਵੀ ਆਉਂਦੇ ਨੇ ਤੇ ਉਹਨਾਂ ਨੂੰ ਬਾਹਰਲੀ ਪਰਿਕਰਮਾ ਕਰਨ ਦੀ ਖੁੱਲ ਹੈ। ਇੱਕ ਵਾਰ ਇੱਕ ਮੁਸਲਮਾਨ ਨੇ ਪਰਿਕਰਮਾ ਕਰਦੇ ਕਰਦੇ ਨਾ ਬੀੜੀ ਪੀਣੀ ਸ਼ੁਰੂ ਕਰ ਦਿੱਤੀ। ਇੱਕ ਜਿਉਣ ਸਿੰਘ ਨਾਮੀ ਸਿੰਘ ਉਹਦੇ ਪਿੱਛੇ ਜਾ ਰਿਹਾ ਸੀ।
ਉਹਨੇ ਮੁਸਲਮਾਨ ਨੂੰ ਰੋਕਿਆ ਕਿ ਪ੍ਰਕਰਮਾਂ ਵਿੱਚ ਤੰਬਾਕੂ ਪੀਣਾ ਮਨਾ ਹੈ ਤੇ ਬਾਹਰ ਇਸ ਸੰਬੰਧੀ ਫੱਟਾ ਵੀ ਲੱਗਾ ਹੋਇਆ, ਪਰ ਉਹ ਅੱਗੋਂ ਰੁਕਿਆ ਨਾ, ਸਗੋਂ ਆਕੜ ਗਿਆ। ਜਿਉਣ ਸਿੰਘ ਤੋਂ ਇਹ ਬੇਅਦਬੀ ਨਾ ਸਹਾਰੀ ਗਈ ਤੇ ਉਹਨੇ ਆਪਣੀ ਕਿਰਪਾਨ ਉਸ ਮੁਸਲਮਾਨ ਤੇ ਚਲਾ ਦਿੱਤੀ। ਜਿਉਣ ਸਿੰਘ ਨੇ ਗ੍ਰਿਫਤਾਰ ਹੋ ਕੇ ਆਪਣੀ ਜਾਨ ਦੇਣੀ ਪਸੰਦ ਨਾ ਕੀਤੀ ਤੇ ਟੋਪੀਦਾਰ ਬੰਦੂਕ ਤੇ ਸ਼ਸਤਰ ਸੰਭਾਲ ਕੇ ਇੱਕ ਬੁੰਗੇ ਦੇ ਅੰਦਰ ਵੜ ਕੇ ਕੁੰਡਾ ਮਾਰ ਲਿਆ ਤੇ ਉੱਪਰਲੀ ਮੰਜ਼ਿਲ ਤੇ ਚੜ ਬੈਠਾ। ਚਾਰ ਪੰਜ ਸਿੰਘ ਹੋਰ ਜਿਉਣ ਸਿੰਘ ਦੇ ਨਾਲ ਹਮਦਰਦੀ ਰੱਖਦੇ ਹੋਏ ਉਹਦੇ ਨਾਲ ਹੀ ਬੁੰਗੇ ਉੱਪਰ ਜਾ ਚੜੇ ਤੇ ਆਕੀ ਹੋ ਕੇ ਬੈਠ ਗਏ। ਪੁਲਿਸ ਆਈ, ਨਾਲ ਜ਼ਿਲ੍ਹੇ ਦੇ ਅਫਸਰ ਪਹੁੰਚੇ ਅਤੇ ਬਾਕੀ ਆਕੀ ਹੋਏ ਸਿੰਘਾਂ ਨੂੰ ਗ੍ਰਿਫਤਾਰ ਕਰਨਾ ਚਾਹਿਆ, ਪਰ ਉਹ ਹਰ ਤਰ੍ਹਾਂ ਨਾਲ ਜਾਨ ਉੱਤੇ ਖੇਡਣ ਨੂੰ ਤਿਆਰ ਬੈਠੇ ਸਨ ਤੇ ਹਰ ਤਰ੍ਹਾਂ ਦੇ ਮੁਕਾਬਲੇ ਵਾਸਤੇ ਤਿਆਰ ਸਨ। ਕਈ ਤਰੀਕੇ ਵਰਤੇ ਗਏ, ਪਰ ਉਹ ਜ਼ੋਰ ਦਾ ਜਵਾਬ ਜ਼ੋਰ ਨਾਲ ਦੇਣ ਤੋਂ ਕਿਵੇਂ ਵੀ ਨਾ ਟਲਦੇ ਦਿਸੇ। ਫੁਸਲਾ ਕੇ ਬਾਹਰ ਕੱਢਣ ਵਾਸਤੇ ਵੀ ਪ੍ਰੇਰਣਾ ਕਰਾਈਆਂ ਗਈਆਂ, ਪਰ ਉਹਨਾਂ ਨੇ ਇੱਕ ਨਾ ਮੰਨੇ। ਉਹਨਾਂ ਦਾ ਮਾਮਲਾ ਐਸਾ ਸੀ ਕਿ ਸੰਗਤਾਂ ਨੂੰ ਉਹਨਾਂ ਨਾਲ ਹਮਦਰਦੀ ਸੀ, ਇਸ ਕਰਕੇ ਵੇਲੇ ਕੁਲੇ ਰਸਦ ਪਾਣੀ ਦੇ ਗੱਫੇ ਉਹਨਾਂ ਨੂੰ ਉੱਪਰ ਪਹੁੰਚਦੇ ਗਏ। ਦੂਜੇ ਪਾਸੇ ਇਹ ਬੁੰਗਾ ਸੱਚਖੰਡ ਗੁਰਦੁਆਰੇ ਦੀ ਹੱਦ ਅੰਦਰ ਸੀ। ਮਾਮਲਾ ਧਾਰਮਿਕ ਸੀ, ਇਸ ਕਰਕੇ ਰਿਆਸਤੀ ਪੁਲਿਸ ਨੇ ਸਮਝ ਕੀਤੀ ਤੇ ਸੋਚ ਵਿਚਾਰ ਨਾਲ ਕੰਮ ਲਿਆ, ਪਰ ਜਦ ਜ਼ਿਲ੍ਹੇ ਦੇ ਅਫਸਰ ਕੁਝ ਨਾ ਕਰ ਸਕੇ ਤਾਂ ਉੱਪਰ ਹੈਦਰਾਬਾਦ ਸਾਰਾ ਹਾਲ ਲਿਖ ਲਿਖ ਘੱਲਿਆ। ਕੇਂਦਰੀ ਹਕੂਮਤ ਨੇ ਇਸ ਖਿਆਲ ਨਾਲ ਕਿ ਝਗੜਾ ਨਾ ਵੱਜ ਜਾਏ ਅਤੇ ਕਈ ਹੋਰ ਵਿਚਾਰਾਂ ਕਰਕੇ ਇੱਕ ਜ਼ਿੰਮੇਵਾਰ ਅੰਗਰੇਜ਼ ਅਫਸਰ ਨੂੰ ਸਿੱਖਾਂ ਦੇ ਨਾਲ ਸਮਝੌਤਾ ਕਰਾ ਕੇ ਮਾਮਲਾ ਤੈਅ ਕਰਨ ਵਾਸਤੇ ਹਜ਼ੂਰ ਸਾਹਿਬ ਰਵਾਨਾ ਕੀਤਾ। ਉਹਨੇ ਵੀ ਸਾਰੀ ਵਾਹ ਲਾਈ ਅਤੇ ਕੁਝ ਸਿੱਖ ਪਤਵੰਤਿਆਂ ਨੂੰ ਵਿਸ਼ਵਾਸ ਵਿੱਚ ਲਿਆ, ਪਰ ਜਿਉਣ ਸਿੰਘ ਹੋਰਾਂ ਨੇ ਕਿਸੇ ਤੇ ਇਤਵਾਰ ਕਰਨਾ ਠੀਕ ਹੀ ਨਹੀਂ ਸਮਝਿਆ। ਆਖਰ ਉਸ ਅਫਸਰ ਨੇ ਜਿਉਣ ਸਿੰਘ ਤੋਂ ਪੁੱਛਿਆ ਕਿ ਕੋਈ ਐਸਾ ਸ਼ਖਸ ਵੀ ਹੈ ਜਿਹਦਾ ਤੂੰ ਆਪ ਕਹਿਣਾ ਮੰਨ ਲਵੇ। ਉਸਨੇ ਝੱਟ ਆਖਿਆ ਕਿ ਜੇ ਬਾਬਾ ਮਿੱਤ ਸਿੰਘ ਜੀ ਖੁਦ ਆ ਜਾਣ ਦੀ ਖੇਚਲ ਕਰਨ ਤਾਂ ਉਹ ਜੋ ਵੀ ਹੁਕਮ ਕਰਨਗੇ ਮੈਂ ਸਿਰ ਮੱਥੇ ਤੇ ਮੰਨ ਲਵਾਂਗਾ। ਬਾਬਾ ਜੀ ਗੁਰਦੁਆਰੇ ਜਾਂ ਇਸ ਦੀਆਂ ਜ਼ਮੀਨਾਂ ਤੋਂ ਬਾਹਰ ਬਹੁਤ ਘੱਟ ਜਾਇਆ ਕਰਦੇ ਸਨ, ਪਰ ਜਦ ਆਪ ਵੱਲ ਸਾਰਾ ਹਾਲ ਕਹਿ ਭੇਜਿਆ ਗਿਆ ਤਾਂ ਆਪ ਜੀ ਨੇ ਆ ਕੇ ਦਰਸ਼ਨ ਦੇਣ ਵਾਸਤੇ ਬੇਨਤੀ ਕੀਤੀ ਤਾਂ ਆਪ ਤਿਆਰ ਹੋ ਗਏ ਤੇ ਦੋ ਚਾਰ ਸਿੰਘ ਹੋਰ ਨਾਲ ਤੁਰ ਪਏ। ਅਰਦਾਸਾ ਸੋਧਿਆ ਗਿਆ ਤੇ ਆਪ ਜੀ ਸੱਚਖੰਡ ਗੁਰਦੁਆਰੇ ਪੁੱਜ ਗਏ। ਉਸ ਅੰਗਰੇਜ਼ ਨੇ ਟੋਪੀ ਚੁੱਕ ਕੇ ਬਾਬਾ ਜੀ ਦਾ ਸਤਿਕਾਰ ਕੀਤਾ। ਬਾਬਾ ਜੀ ਨੇ ਚੜ੍ਹਦੀਆਂ ਕਲਾਂ ਵਿੱਚ ਫਤਿਹ ਗਜਾਈ ਤੇ ਗੱਲਬਾਤ ਸ਼ੁਰੂ ਹੋਈ। ਅਫਸਰ ਨੇ ਆਖਿਆ ਕਿ ਦੇਖਿਏ ਬਾਬਾ ਜੀ, ਆਪ ਕੇ ਸਿੱਖ ਕਿਆ ਜ਼ਬਰਦਸਤੀ ਕਰ ਰਹੇ ਹਨ, ਬਾਗੀ ਹੋ ਗਏ ਹੈ ਔਰ ਹਥਿਆਰੋਂ ਸੇ ਰਿਆਸਤ ਕਾ ਮੁਕਾਬਲਾ ਕਰ ਰਹੇ ਹੈ। ਤਾਂ ਬਾਬਾ ਜੀ ਨੇ ਜਵਾਬ ਦਿੱਤਾ ਕਿ ਕਿਆ ਸਿੱਖ ਜ਼ਬਰਦਸਤੀ ਕਰ ਰਹੇ ਹੈ ਜਾਂ ਆਪ ਕੀ ਰਿਆਸਤ ਕਰ ਰਹੀ ਹੈ। ਹਮਨੇ ਸਾਰਾ ਹਾਲ ਸੁਣਾ ਹੈ ਔਰ ਪੁੱਛ ਪੜਤਾਲ ਕੀ ਹੈ। ਹਮਾਰੇ ਮਜ਼ਹਬ ਕੇ ਲਿਹਾਜ਼ ਸੇ ਬਹੁਤ ਭਾਰੀ ਬੇਅਦਬੀ ਉਸ ਸ਼ਖਸ ਨੇ ਕੀ ਹੈ ਔਰ ਉਸਕੇ ਰੋਕਨੇ ਪਰ ਵੀ ਵੋ ਨਹੀਂ ਰੁਕਾ। ਸਿੱਖ ਆਪਣੇ ਗੁਰੂ ਕੋ ਇੱਕ ਐਸੇ ਮਹਾਪੂਜਯ ਅਸਥਾਨ ਮੇ ਇਸ ਬੇਅਦਬੀ ਕੋ ਸਹਾਰ ਨਾ ਸਕਾ, ਜੋਸ਼ ਆ ਗਿਆ ਔਰ ਕਿਰਪਾਨ ਚਲ ਗਈ। ਬੀੜੀ ਵਹਾਂ ਨਾ ਪੀਨੇ ਕੇ ਲਈ ਬਾਹਰ ਨੋਟਿਸ ਹੈ ਔਰ ਇਸ ਬਾਤ ਕੋ ਸਭ ਜਾਣਤੇ ਹੈ। ਆਪ ਬਤਾਈਏ ਕਿ ਉਸਕੀ ਸ਼ਰਾਰਤ ਬੜੀ ਹੈ ਕਿ ਸਿੱਖ ਕਾ ਕਸੂਰ। ਇਸ ਤਰ੍ਹਾਂ ਨਾਲ ਕੁਝ ਸਵਾਲ ਜਵਾਬ ਹੋਏ ਤੇ ਆਖਰ ਉਹ ਅਫਸਰ ਮੰਨ ਗਿਆ ਤੇ ਉਸ ਮੁਸਲਮਾਨ ਨੂੰ ਬਾਕੀ ਜਾਣ ਬੁੱਝ ਕੇ ਧਰਮ ਸਥਾਨ ਵਿੱਚ ਐਸੀ ਸ਼ਰਾਰਤ ਕਰਕੇ ਬੜੀ ਸਖਤ ਗਲਤੀ ਕੀਤੀ ਤੇ ਆਪਣਾ ਕੀਤਾ ਪਾ ਲਿਆ। ਫਿਰ ਉਸ ਅਫਸਰ ਨੇ ਬਾਬਾ ਜੀ ਤੋਂ ਪੁੱਛਿਆ ਕਿ ਇਹ ਮਾਮਲਾ ਹੁਣ ਕਿਸ ਤਰ੍ਹਾਂ ਹੋਵੇ। ਤਾਂ ਬਾਬਾ ਜੀ ਨੇ ਜਿਉਣ ਸਿੰਘ ਜੀ ਪਾਸੋਂ ਪੁੱਛਿਆ ਕਿ ਉਹ ਕੀ ਚਾਹੁੰਦਾ ਹੈ। ਉਸਨੇ ਸਾਰੀ ਗੱਲ ਬਾਬਾ ਜੀ ਤੇ ਛੱਡ ਦਿੱਤੀ। ਬਾਬਾ ਜੀ ਨੇ ਸਮਝਦਾਰ ਅਫਸਰ ਤੋਂ ਇਹ ਵਾਅਦਾ ਲਿਆ ਕਿ ਉਹਨਾਂ ਆਕੀ ਸਿੰਘਾਂ ਦੇ ਖਿਲਾਫ ਕੋਈ ਕਾਰਵਾਈ ਰਿਆਸਤ ਨਹੀਂ ਕਰੇਗੀ ਅਤੇ ਉਹ ਪੰਜਾਬ ਨੂੰ ਰਵਾਨਾ ਕਰ ਦਿੱਤੇ ਜਾਣਗੇ। ਇਸ ਤਰ੍ਹਾਂ ਜਿਉਣ ਸਿੰਘ ਆਦਿਕ ਬਾਬਾ ਜੀ ਤੇ ਵਿਸ਼ਵਾਸ ਕਰਕੇ ਬਾਹਰ ਉੱਤਰ ਆਏ ਤੇ ਸਰਕਾਰੀ ਫੰਡ ਵਿੱਚੋਂ ਰੇਲ ਦੇ ਟਿਕਟ ਲੈ ਲੈ ਦਿੱਤੇ ਗਏ ਅਤੇ ਪੰਜਾਬ ਨੂੰ ਜਿੱਥੇ ਉਹ ਜਾਣਾ ਚਾਹੁੰਦੇ ਸਨ ਰਵਾਨਾ ਕਰ ਦਿੱਤੇ ਗਏ। ਉਹ ਅੰਗਰੇਜ਼ ਬਾਬਾ ਜੀ ਦੀ ਸੰਗਤ ਤੋਂ ਬੜਾ ਪ੍ਰਭਾਵਿਤ ਹੋਇਆ ਅਤੇ ਉਸ ਨਾਲ ਖੜੇ ਹੋ ਕੇ ਤਸਵੀਰ ਖਿਚਾਉਣ ਲਈ ਬੇਨਤੀ ਕੀਤੀ ਜੋ ਬਾਬਾ ਜੀ ਨੇ ਮੰਨ ਲਈ। ਇਹ ਫੋਟੋ
ਉਹ ਅਫਸਰ ਆਪਣੇ ਨਾਲ ਲੈ ਗਿਆ। ਇਹਦੀ ਇੱਕ ਕਾਪੀ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਪਈ ਦੇਖੀ ਗਈ ਹੈ। ਜਿਹੜੇ ਲੋਕ ਸ਼ੁਰੂ ਸ਼ੁਰੂ ਵਿੱਚ ਆਪਣੇ ਖੇਤ ਵਿੱਚ ਪੈਰ ਨਹੀਂ ਸਨ ਪਾਉਣ ਦਿੰਦੇ ਤੇ ਗੁਰਦੁਆਰੇ ਦੇ ਆਲੇ ਦੁਆਲੇ ਆਪਣੇ ਖੇਤਾਂ ਨੂੰ ਬਾੜ ਲਾ ਦਿੱਤੀ ਸੀ, ਹੁਣ ਬਾਬਾ ਜੀ ਦਾ ਸਤਿਕਾਰ ਕਰਦੇ ਤੇ ਈਨ ਮੰਨਦੇ ਸਨ। ਆਸ-ਪਾਸ ਦੇ ਪਿੰਡਾਂ ਦੇ ਲੋਕ ਬਾਬਾ ਜੀ ਦਾ ਨਾਮ ਲੈਣ ਪਰ ਆਉਂਦੇ ਜਾਂਦੇ ਯਾਤਰੂ ਦੀ ਸੇਵਾ ਕਰਨ ਵਾਸਤੇ ਤਿਆਰ ਹੋ ਜਾਂਦੇ ਸਨ। ਬਹੁਤ ਸਾਰੇ ਇਲਾਕੇ ਦੇ ਲੋਕ ਆਪ ਜੀ ਨੂੰ ਕਰਾਮਾਤੀ ਸੰਤ ਸਮਝਦੇ ਸਨ ਅਤੇ ਪੁੱਛਾਂ ਮੰਗਾਂ ਆਦਿਕ ਵੀ ਆ ਕੇ ਪਾਉਣ ਲੱਗ ਪਏ, ਪਰ ਬਾਬਾ ਜੀ ਟਾਲ ਦਿੰਦੇ ਸਨ। ਇੱਕ ਵਾਰ ਕਿਸੇ ਨੇ ਆਖਿਆ ਕਿ ਮਹਾਰਾਜ ਮੇਰੀ ਸਭ ਤੋਂ ਵਧੀਆ ਘੋੜੀ 2 ਦਿਨ ਤੋਂ ਲੱਭਦੀ ਨਹੀਂ, ਤੁਸੀਂ ਜਾਣੀ ਜਾਣੋ, ਕਿਰਪਾ ਕਰਕੇ ਦੱਸੋ ਕਿ ਕਿਸ ਪਾਸੇ ਜਾ ਕੇ ਟੋਲੀਏ। ਉਸ ਦਿਨ ਡੇਰੇ ਦਾ ਇੱਕ ਬੱਚਾ ਖੁੰਝਿਆ ਹੋਇਆ ਸੀ। ਬਾਬਾ ਜੀ ਨੇ ਹੱਸ ਕੇ ਉੱਤਰ ਦਿੱਤਾ ਕਿ ਸਾਡਾ ਤਾਂ ਬੱਚਾ ਨਹੀਂ ਲੱਭਦਾ, ਤੇਰੀ ਘੋੜੀ ਕਿੱਥੋਂ ਲੱਭੀਏ। ਪਰ ਫਿਰ ਵੀ ਉਹ ਲੋਕ ਆਉਂਦੇ ਰਹਿੰਦੇ ਸਨ ਕਿਉਂਕਿ ਜਦ ਕਦੇ ਆਪ ਦੇ ਮੂੰਹੋਂ ਕੋਈ ਬਚਨ ਸੁਭਾਵਕ ਨਿਕਲ ਜਾਵੇ ਤਾਂ ਪੂਰਾ ਹੀ ਹੁੰਦਾ ਸੀ। ਜਿੱਥੋਂ ਤੱਕ ਹੋ ਸਕੇ ਆਪਣਾ ਆਪ ਜ਼ਾਹਰ ਨਹੀਂ ਕਰਨਾ ਚਾਹੁੰਦੇ ਸਨ, ਇਸ ਕਿਸਮ ਦੀ ਭੀੜ ਆਪਣੇ ਗਿਰਦ ਇਰਦ ਗਿਰਦ ਨਹੀਂ ਪਾਉਣਾ ਠੀਕ ਨਹੀਂ ਸਮਝਦੇ ਸਨ। ਕਰਾਮਾਤ ਵਿਖਾਉਣ ਦੇ ਸਖਤ ਖਿਲਾਫ ਸਨ, ਆਪਣੀ ਮਾਨਤਾ ਜਾਂ ਵਡਿਆਈ ਦੀ ਉੱਚ ਇੱਛਾ ਉੱਕਾ ਹੀ ਨਹੀਂ ਸੀ।